गुड इवनिंग एवरीवन. सब तो पहला सारे अटेंडीज दा थैंक्स फॉर जॉइनिंग दिस सेशन. आज साडा तीसरा दिन है वेबिनार सीरीज दा. नोवा आईवीएफ फर्टिलिटी प्राउडली प्रेजेंट्स यू एक फ्री ऑनलाइन सीरीज ऑन एवरीथिंग अबाउट फर्टिलिटी. इस विच साडे जेडे एक्सपीरियंस्ड आईवीएफ स्पेशलिस्ट ने डॉक्टर जैस्मिन कौर तैया, she will talk to you about all the aspects infertility they related te kediyan kediyan sariyan options ne jehdiyan available hain tode kol. Sade pichle do topics jehde assi discuss kite ne, that has been on the day one assi discuss kita si what are the to know about what are the male and female infertility issues. Assi kal discuss kita si kediyan naviyan technique ne infertility nal deal karan layi. अज साडा टॉपिक है टू अंडरस्टैंड अबाउट IUI. साडे COVID-19 पेंडेमिक दे दौरान बहुत सारे कपल्स ऐदा ने जेडे कंफ्यूज्ड हैं कि की कीता जावे. गवर्नमेंट वालों लाइया गई जिन्हां ट्रैवल रिस्ट्रिक्शंस ने ते सही जानकारी ना मिलन करके बहुत सारे पेशेंट्स कंफ्यूज्ड हैं कि इस टाइम च की करना चाहिए. ते आ वेबिनार सीरीज साडी तुहानूं हैल्प करेगी, साडे एक्सपर्ट तुहानूं गाइड करनगे कि तुसीं अपने पेरेंटहुड दा सपना किवें पूरा कर सकते हो सेफली ते सक्सैसफुली. Before starting and handing over to Dr. Jasmin, मैं तानु सारियां नु पहला मैम दी थोड़ी इंट्रोडक्शन दूंगी. Dr. Jasmin Kaur Tayya is MBBS and MD in Obstetrics Gynecology. मैम ने अपनी and she is an IVF expert and endoscopic surgery expert. मैम ने अपनी MBBS Government College अमृतसर तो पूरी की थी और उस तो बाद बहुत साल मैम ने DMC लुधियाना दे विच as faculty ते रजिस्ट्रार वजो भी काम किया है. मैम ने अपनी IVF की ट्रेनिंग पल्स हॉस्पिटल तो पूरी की थी ते उस तो बाद एंडोस्कोपी सर्जरी वास्ते मैम ने SQ Lab मुंबई NCICE पेरिस तो की थी. मैम ने बहुत सारे पार्टिसिपेंट रहे ने मैम इन मेनी इंटरनेशनल नेशनल एंड लोकल कॉन्फ्रेंसेस विच हैव बीन ऑर्गेनाइज्ड बाय मेनी रिप्यूटेड एसोसिएशंस लाइक फॉक्सी ISAR ASRM IFS IMA. Ma'am has been awarded by IMA Indian Medical Association Vallo as Women Empowerment Award in 2018. Te hun Indian Medical Association Vallo in 2020 she is now been awarded and conferred as honorary IMA professor. Main tanu eh vi gal dassna chahungi sare attendees nu ke 102 saalan di Punjab Medical Council di history de vich Dr. Jasmin Kaur is the first female member elected. I welcome you, ma'am, and now I hand it over to you for today's session. Thank you. Thank you, Prableen. Thank you for the kind introduction. Webinar series vich tuhanu swagat hai. Aaj assi gal karange IUI. IUI ch bunyadi kadam ki hone chahide hai aur IUI de safalta dar nu pregnancy rate nu ode success rate nu assi kiddan samajhna hai. और IUI सफल होने पे की कर असफल होने पे की करना. नेक्स्ट प्लीज. सो भारत विच जे आपां रिप्रोडक्टिव एज ग्रुप दे या जोड़िया नु देखिए, हर 6 जोड़िया दे विचों जेड़ा एक जोड़ा है उनु गर्भ धारण करन विच मुश्किल आ रही है. सो पुष्टि करदे निदान की कमी नाल इन्हां जोड़ियां विच गंभीरता पैदा हो जाती है, एक डेलिमा पैदा हो जाता है कि मैनू की प्रॉब्लम है. एक्चुअली कॉज कई बारी नहीं पता लगता. तो जिहड़ा इनफर्टिलिटी का ट्रीटमेंट है, जिहड़ा बांझपन का इलाज है, ये अक्सर इस गल उत्ते ध्यान केंद्रित कर दिंदा है कि गर्भ धारण करन लई इन्हां जोड़ियां नूं किवें मदद करनी चाहीदी है, की करना चाहीदा है, rather than इस गल उत्ते ध्यान दिता जावे कि बांझपन का कारण की है. सो अजिहे मामलों विच उचित इलाज जिहड़ा हैगा वो सधारण भी होना चाहिए, प्रभावी भी होना चाहिए, लैस डिफिकल्ट और बहुत पॉकेट फ्रेंडली आई वुड से, बहुत ज़्यादा पैसे वाला भी नहीं होना चाहिए. सो IUI एक बहुत ही प्रभावी जनन शक्ति इलाज है जो इन्हां जोड़ियां नूं सजेस्ट किया जा सकता है, प्रोवाइडेड कुछ कंडीशंस होंदियां जिदे विच ए इलाज सक्सेसफुल होंदा है. अज असी उन्हां बारे ही गल करांगे. नेक्स्ट. सो IUI की है? द
डेफिनेशन ग्रॉसली के की हुंदा की है। आईयूआई एक अजिही प्रक्रिया है जिस विच गर्भधारण दे मौकियां नू वधाउण लई शुक्राणुआं नू फेलोपियन ट्यूब दे नज़दीक बच्चेदानी विच रख्या जांदा है। जिहड़ा नैचुरल सैक्शुअल इंटरकोर्स हैगा उहदे विच जिहड़े शुक्राणु है उह वजाइना विच डिपोजिट हुंदे ने, पर आईयूआई दे विच असी सीमेन नू प्रिपेयर करके जिहड़ा जिहड़ा शुक्राणु है उहनू सीधा बच्चेदानी दे अंदर ट्यूब्स दे कोल जाके छड़ दिंदे आ। सो इसका उद्देश मोटाइल और मॉर्फोलॉजिकली तौर पर जिहड़े नॉर्मल स्पर्म्स है जिन्हां नू असी प्रिपेयर करते हैं उन्हां नू यूटरस दे विच रखते हैं एग दे थोड़ा नज़दीक जाके जदों असी उहदा रपचर प्रिडिक्ट कर रहे हैं फॉलिकल का, जदों एग ने उत्थों रिलीज होना है असी उन्हां उस टाइम दे विच ही यह जिहड़े स्पर्म्स है उन्हां नू प्रिपेयर करके और उहदे चों जिहड़े बेस्ट स्पर्म्स है उन्हां दा एक सैंपल बना के उत्थे रखना है। ये शुक्राणु दी गतिशीलता नू घटाउण वाले वेजाइनल एसिडिटी, सर्वाइकल म्यूकस और सर्वाइकल प्रॉब्लम्स वालियां जिहड़ियां चीज़ां हैं उन्हां नू कट करदा है। सो जदों असीं आईयूआई करदे हां जिन्नियां भी वेजाइनल इनफेक्शनस और सारा वेजाइनल सर्वाइकल जिहड़े फैक्टर्स है उह बाईपास हो जांदे आ, उन्हां दे विच्चों जिहड़ा स्पर्म है उहनू नहीं लंघना पैंदा और उह सीधा अद्धे रस्ते ते पहुंच जांदा है। नैक्सट, सो आईयूआई जिहड़े बुनियादी कदम हैगे है उहदे विच सब तो पहले ये सुनिश्चित करना कि दोनों साथियों का इलाज तो पहला ये चीज़ देखने की लोड़ हुंदी है कि आईयूआई उन्हां लई एक सही इलाज है कि नहीं। बिफोर वी स्टार्ट एन आईयूआई असी यह पता लगाना जरूरी समझते हाँ कि ये उस कपल नू फायदा करेगा कि नहीं। उहदे विच जिहड़ी बेसिक इन्वेस्टिगेशन है वह जिहड़ा मेल पार्टनर है उहदे विच एक सीमेन अनालिसिस और जिहड़ा फीमेल पार्टनर हैगा उहदे विच सीरम TSH, सीरम प्रोलैक्टिन, अल्ट्रासाउंड पेलविस, एक HSG या लैप्रोस्कोपी राही जे ऑलरेडी डॉक्यूमेंटेड है कि दोनों चो एक ट्यूब खुली है तो दैट अदरवाइज ये चीज़ डॉक्यूमेंट करनी जरूरी है पहला कि बिफोर वी टेक दैट उस पेशेंट नू IUI ते लैन तो पहला असी एक ट्यूब घट्टो घट जिहड़ी है वह इसरी दी वह खुली होनी चाहिए है। नैक्सट, सो आई थिंक वी स्किप द स्लाइड वन बैक, नो ओके फाइन द नैक्सट वन। सो सानू यह पड़ताल की दसदिया हैं जेडे असी टेस्ट थोड़े जे किते ने इन्हां विच जिहड़ा सीमेन एनालिसिस है वह सानू की पता लगाने की लोड़ हैगी है सीमेन एनालिसिस नाल असी फीमेल फैक्टर कंप्लीटली रूल आउट कर सकते हैं बाय जस्ट वन सीमेन एनालिसिस। जे वो सीमेन दे विच 15 मिलियन काउंट हैगा, 40% मोटिलिटी हैगी है ते 4% मॉर्फोलॉजी हैगी है, द मेल फैक्टर गैट्स रूल्ड आउट। तो जे ये नॉर्मल नहीं है तो आम देखिया जाने वाली की खराबियां हो सकती हैं, कई बार शुक्राणुआ की गिनती घट होंगी है, कई बार कोई भी शुक्राणु नहीं होंगे, वीरज है पर उदे विच शुक्राणु नहीं है और इनू असी कहने एजोस्पर्मिया। और कई बार की होंगे है कि काउंट खराब होने के नाल नाल या मोटिलिटी खराब हो सकती है या उन्हां दी शेप ऑफ द स्पर्म्स उन्हां दे आकार दे विच कई वारी खराबी हो सकती है। सो ये सारा कुछ असी एक सिंपल सीमन एनालिसिस दे विच मेकआउट कर लैंदे हां। उस तो बाद जिहड़ा हैगा TSH और प्रोलैक्टिन हॉर्मोन टेस्ट, इहदे नाल सानू की पता लगदा हैगा जिहड़ा TSH प्रोलैक्टिन है इन्हां दे नाल जे डिस्टर्ब होन ते जिहड़ा हॉर्मोनल असंतुलन है, हॉर्मोन्स डिसबैलेंस हैगा, वह अंडाणुआं दे विकास नूं प्रभावित करता है। समटाइम्स ओवुलेशन ही नहीं हुंदी जे थायरॉयड प्रोलैक्टिन अफेक्टेड हैगा। सो ये जांच का मतलब यह है कि जिहड़ा TSH है वह पेशेंट का less than 2.5 होना चाहिए और जिहड़ा प्रोलैक्टिन हैगा वह less than 30
ਔਰ ਇਹਨਾਂ ਚੀਜ਼ਾਂ 'ਚ ਜੇ ਡਿਸਟਰਬੈਂਸ ਹੋਏ ਤੇ ਉਸ ਬਿਮਾਰੀ ਨੂੰ ਅਸੀਂ ਹਾਈਪੋਥਾਇਰੋਇਡਿਜ਼ਮ ਹਾਈਪਰਥਾਇਰੋਇਡਿਜ਼ਮ ਜੇ ਵਧਿਆ ਹੋਇਆ ਤੇ ਇੱਕ ਹਾਈਪਰ ਪ੍ਰੋਲੈਕਟਿਨੀਮੀਆ ਟਾਈਪ ਪ੍ਰੋਬਲਮ ਇਹ ਆ ਜਾਂਦੀ ਹੈ ਪਰ ਇਹਦਾ ਕੋਈ ਕੋਈ ਖਾਸ ਮੁਸ਼ਕਿਲ ਇਲਾਜ ਨਹੀਂ ਹੈ ਦਵਾਈ ਖਾਣੀ ਪੈਂਦੀ ਹੈ ਪੇਸ਼ੈਂਟ ਨੂੰ ਜਦ ਤੱਕ ਇਹ ਸਾਰਾ ਟ੍ਰੀਟਮੈਂਟ ਹੋ ਰਿਹਾ ਉਸ ਤੋਂ ਬਾਅਦ ਇੱਕ ਜਿਹੜਾ ਪੈਲਵਿਕ ਅਲਟਰਾਸਾਊਂਡ ਹੈ ਉਹ ਇੱਕ ਬੇਸਿਕ ਇਨਵੈਸਟੀਗੇਸ਼ਨ ਹੈ ਫੀਮੇਲ ਦੀ ਜਿਹੜੀ ਵੈਸੇ ਹੀ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਪਤਾ ਇਹ ਲਗਾਉਣਾ ਹੁੰਦਾ ਹੈ ਕਿ ਬੱਚੇਦਾਨੀ ਠੀਕ ਹੈਗੀ ਹੈ ਓਵਰੀਜ਼ ਠੀਕ ਹੈਗੀਆਂ ਤੇ ਹੋਰ ਕੋਈ ਸ਼ੇਪ ਆਫ ਦ ਯੂਟਰਸ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈ ਸੋ ਇਹ ਇਸ ਜਾਂਚ ਦਾ ਮਤਲਬ ਇਹ ਹੈ ਕਿ ਜਿਹੜੀ ਬੱਚੇਦਾਨੀ ਹੈ ਔਰ ਓਵਰੀ ਹੈ ਔਰ ਉਹਦੇ ਨਾਲ ਲੱਗਦੇ ਜਿਹੜੇ ਅੰਗ ਹੈ ਉਹਨਾਂ ਵਿੱਚ ਕੋਈ ਸਟਰਕਚਰਲ ਐਬਨੋਰਮੈਲਿਟੀ ਨਹੀਂ ਹੈ ਔਰ IUI ਦੇ ਜਿਹੜੇ ਰਿਜ਼ਲਟ ਹੈ ਉਹਨੂੰ ਇਹ ਚੀਜ਼ ਅਫੈਕਟ ਨਹੀਂ ਕਰੇਗੀ ਔਰ ਆਮ ਦੇਖੀਆਂ ਜਾਣ ਵਾਲੀਆਂ ਪ੍ਰੋਬਲਮਸ ਜਿਹੜੀਆਂ ਅਲਟਰਾਸਾਊਂਡ 'ਚ ਸਾਨੂੰ ਪਤਾ ਲੱਗ ਜਾਂਦੀਆਂ ਉਹ ਹੈਗੀਆਂ ਜਿਹੜੇ ਬੱਚੇਦਾਨੀ ਦੇ ਵਿੱਚ ਕਈ ਵਾਰੀ ਫਾਈਬਰਡ ਹੁੰਦਾ ਹੈ ਪੋਲਿਪ ਹੁੰਦਾ ਹੈ ਜਾਂ ਈਵਨ ਯੂਟਰਾਈਨ ਐਡੀਸ਼ਨਸ ਕੈਨ ਬੀ ਸੀਨ ਔਨ ਅ ਗੁੱਡ ਅਲਟਰਾਸਾਊਂਡ ਜਿਹੜੀਆਂ ਅੰਦਰ ਜੇ ਬੱਚੇਦਾਨੀ ਅੰਦਰੋਂ ਜੁੜੀ ਹੋਵੇ ਜਿਵੇਂ ਹੁਣ ਅੰਡਾਸ਼ਯ ਵਿੱਚ ਕੁਛ ਗੱਠ ਹੈਗੀ ਹੈ ਭਾਵੇਂ ਉਹ ਖੂਨ ਦੀ ਗੱਠ ਹੈ ਤੇ ਭਾਵੇਂ ਉਹ ਪਾਣੀ ਦੀ ਗੱਠ ਹੈ ਅਸੀਂ ਉਹਨੂੰ ਅਲਟਰਾਸਾਊਂਡ ਰਾਹੀਂ ਦੇਖ ਸਕਦੇ ਹਾਂ ਜਿਹੜੀ ਜ਼ਿਆਦਾ ਪ੍ਰੋਬਲਮ ਵਾਲੀ ਚੀਜ਼ ਹੈ ਉਸਨੂੰ ਕਹਿੰਦੇ ਆ ਹਾਈਡਰੋਸੈਲਪਿੰਗਸ ਹਾਈਡਰੋਸੈਲਪਿੰਗਸ ਟਿਊਬ ਦੇ ਅੰਦਰ ਦਾ ਟੋਕਸਿਕ ਫਲੂਇਡ ਹੁੰਦਾ ਹੈ ਜਿਹਨੂੰ ਕਈ ਵਾਰੀ ਵਿਚ ਇਜ਼ ਵਿਜ਼ੀਬਲ ਔਨ ਅਲਟਰਾਸਾਊਂਡ ਔਰ ਤੁਸੀਂ ਅਲਟਰਾਸਾਊਂਡ 'ਚ ਹੀ ਦੱਸ ਸਕਦੇ ਹੋ ਪੇਸ਼ੈਂਟ ਨੂੰ ਕਿ ਦੇਰ ਇਜ਼ ਅ ਹਾਈਡਰੋਸੈਲਪਿੰਗਸ ਪ੍ਰੈਜ਼ੈਂਟ ਇਸ ਤੋਂ ਅਗਲਾ ਟੈਸਟ ਜਿਹੜਾ ਅਸੀਂ ਟਿਊਬਸ ਦੀ ਪੇਟੈਂਸੀ ਦੀ ਗੱਲ ਕਰ ਰਹੇ ਹਾਂ ਕਿ ਟਿਊਬਸ ਨੂੰ ਪੇਟੈਂਟ ਖੁੱਲੀਆਂ ਡਾਕੂਮੈਂਟ ਕਰਨ ਬਿਨਾ ਸਾਨੂੰ ਅੱਗੇ ਨਹੀਂ ਜਾਣਾ ਚਾਹੀਦਾ IUI ਦੇ ਪ੍ਰੋਸੀਜਰ ਲਈ ਉਹਦੇ ਲਈ HSG ਵੀ ਹੈ ਜੋ ਕਿ ਇੱਕ ਐਕਸਰੇ ਹੁੰਦਾ ਜਿਹਦੇ ਨਾਲ ਇਹ ਪਤਾ ਲਗਾਉਣਾ ਹੈ ਕਿ ਘੱਟੋ ਘੱਟ ਇੱਕ ਫਲੋਪੀਅਨ ਟਿਊਬ ਖੁੱਲੀ ਹੈ ਠੀਕ ਹੈ ਔਰ ਜੇ ਆਪਾਂ HSG ਦਾ ਦੇਖੀਏ ਕਿ ਇਹਦੇ ਵਿੱਚ ਕੀ ਪ੍ਰੋਬਲਮ ਆਏਗੀ ਔਰ ਫਿਰ ਆਪਾਂ IUI ਨਹੀਂ ਕਰ ਸਕਦੇ ਕਈ ਵਾਰੀ ਦੋਨੋਂ ਟਿਊਬਸ ਬੰਦ ਹੁੰਦੀਆਂ ਤੋ ਸਾਰਾ ਦਾ ਸਾਰਾ ਜਿਹੜਾ IUI ਦਾ ਪ੍ਰੋਸੀਜਰ ਹੈ ਸਾਰੀ ਮਿਹਨਤ ਡਾਕਟਰ ਦੀ ਪੇਸ਼ੈਂਟ ਦੀ ਔਰ ਸਾਰੇ ਪੈਸੇ ਸਭ ਖਰਾਬ ਹੋ ਸਕਦਾ ਹੈ ਕਿਉਂਕਿ ਟਿਊਬਸ ਜੇ ਬੰਦ ਹੈਗੀਆਂ IUI ਨਹੀਂ ਕਰਨੀ ਚਾਹੀਦੀ ਤੇ ਟਿਊਬਲ ਸਪਾਜ਼ਮ ਯੈਸ ਕਈ ਵਾਰੀ ਟਿਊਬਲ ਸਪਾਜ਼ਮ ਕਰਕੇ ਟਿਊਬਸ ਬੰਦ ਆ ਸਕਦੀਆਂ ਪਰ ਇਸ ਚੀਜ਼ ਦਾ ਜਿਹੜਾ ਰੇਡੀਓਲੋਜਿਸਟ ਹੈ ਉਹਨੇ ਧਿਆਨ ਰੱਖਣਾ ਹੁੰਦਾ ਜਦੋਂ ਇਹ ਐਕਸਰੇ ਹੋ ਰਿਹਾ ਹੁੰਦਾ ਔਰ ਜਿਹੜਾ ਹਾਈਡਰੋਸੈਲਪਿੰਗਸ ਹੈ ਇਹ ਵੀ ਜੇ ਅਲਟਰਾਸਾਊਂਡ 'ਚ ਨਹੀਂ ਵੀ ਦਿਸਿਆ ਤੇ ਕਈ ਵਾਰੀ ਸਾਨੂੰ HSG ਐਕਸਰੇ ਦੇ ਵਿੱਚ ਦਿਖਾਈ ਦੇ ਰਿਹਾ ਹੁੰਦਾ ਹੈ ਲਾਸਟ ਬਟ ਨਾਟ ਲੀਸਟ ਜੇ HSG ਨਹੀਂ ਹੋਈ ਹੋਈ ਕਿਸੇ ਪੇਸ਼ੈਂਟ ਦੀ ਲੈਪਰੋਸਕੋਪੀ ਹੋਈ ਹੋਈ ਹੈ ਜਾਂ ਲੈਪਰੋਸਕੋਪੀ ਅਸੀਂ ਕਰਨੀ ਹੈ ਉਹਦੇ ਵਿੱਚ ਸਾਨੂੰ ਕੀ ਪਤਾ ਲੱਗਦਾ ਹੈ USG ਜਾਂ HSG ਉੱਤੇ ਪ੍ਰਾਪਤ ਕੀਤੀਆਂ ਹੋਈਆਂ ਜਾਣਕਾਰੀਆਂ ਦੀ ਪੁਸ਼ਟੀ ਹੁੰਦੀ ਹੈ ਜਦੋਂ ਤੁਸੀਂ ਲੈਪਰੋਸਕੋਪ ਲੈ ਕੇ ਅੰਦਰ ਜਾਂਦੇ ਹੋ ਤੁਸੀਂ ਯੂਟਰਸ ਓਵਰੀਜ ਟਿਊਬਸ ਉਹਨਾਂ ਨੂੰ ਵਿਜੁਅਲਾਈਜ਼ ਕਰ ਸਕਦੇ ਹੋ ਪ੍ਰੈਕਟੀਕਲੀ ਜਦੋਂ ਲੈਪਰੋਸਕੋਪੀ ਨਹੀਂ ਹੁੰਦੇ ਸੀ ਇਹਨਾਂ ਚੀਜ਼ਾਂ ਲਈ ਪੂਰਾ ਪੇਟ ਫਾੜ ਕੇ ਓਪਰੇਸ਼ਨ ਕੀਤਾ ਜਾਂਦਾ ਸੀ ਦੇਖਣ ਲਈ ਕਿ ਸਭ ਕੁਛ ਅੰਦਰ ਠੀਕ ਹੈਗਾ ਸੋ ਇਹਦੇ 'ਚ ਕੀ ਪ੍ਰੋਬਲਮ ਆ ਸਕਦੀ ਹੈ ਜਿਵੇਂ ਲੈਪਰੋਸਕੋਪੀ ਦੇ ਵਿੱਚ ਕੀ ਅਸੀਂ ਨੁਕਸ ਲੱਭ ਸਕਦੇ ਹਾਂ ਟਿਊਬਸ ਦੀ ਸ਼ੇਪ ਉਹਨਾਂ ਦਾ ਵਿਕਾਰ ਖੁੱਲੀਆਂ ਹੈ ਕਿ ਬੰਦ ਹੈ ਪੈਲਵਿਸ ਦੇ ਵਿੱਚ ਕੋਈ ਐਡੀਸ਼ਨਸ ਤਾਂ ਨਹੀਂ ਹੈਗੀਆਂ ਬਹੁਤ ਜ਼ਿਆਦਾ ਕੋਈ ਜੁੜਿਆ ਹੁੰਦਾ ਕਈ ਵਾਰੀ ਕਿਸੇ ਦਾ ਫਰੋਜ਼ਨ ਪੈਲਵਿਸ ਹੀ ਹੁੰਦਾ ਔਰ ਬੱਚੇਦਾਨੀ ਦੇ ਜਿਹੜੇ ਫਾਈਬਰਾਇਡ ਪੋਲਿਪ ਜਾਂ ਐਡੀਸ਼ਨਸ ਹੈ ਉਹਨਾਂ ਨੂੰ ਵੀ ਦੇਖਿਆ ਜਾ ਸਕਦਾ ਲੈਪਰੋਸਕੋਪੀ ਰਾਹੀਂ ਔਰ ਉਹਨਾਂ ਨੂੰ ਉਸੇ ਸਿਟਿੰਗ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਔਰ ਕਾਫੀ ਹੱਦ ਤੱਕ ਕੁਛ ਪ੍ਰੋਬਲਮਸ ਇਹੋ ਜਿਹੀਆਂ ਜਿਹੜੀਆਂ ਕੰਪਲੀਟਲੀ ਠੀਕ ਹੋ ਸਕਦੀਆਂ ਹੈ ਲੈਪਰੋਸਕੋਪੀ ਜਿੱਦਾਂ ਹੁਣ ਕਿਸੇ ਦਾ ਇੱਕ ਬਸ ਫਾਈਬਰਾਇਡ ਹੈ ਉਹਨੂੰ ਜੇ ਅਸੀਂ ਲੈਪਰੋਸਕੋਪੀ ਨਾਲ ਕੱਢ ਦਿੰਦੇ ਹਾਂ ਤੇ ਉਹ ਉਸ ਤੋਂ ਬਾਅਦ ਦੇ ਆਰ ਰੈਡੀ ਫਾਰ ਈਵਨ IUI ਔਰ ਇੱਕ ਪ੍ਰੋਬਲਮ ਹੈਗੀ ਹੈ ਐਂਡੋਮੀਟਰੀਓਸਿਸ ਲੈਪਰੋਸਕੋਪੀ ਇਜ਼ ਅ ਗੋਲਡ ਸਟੈਂਡਰਡ ਟੂ ਡਾਇਗਨੋਸ ਐਂਡੋਮੀਟਰੀਓਸਿਸ ਐਂਡੋਮੀਟਰੀਓਸਿਸ ਜਦੋਂ ਵੀ ਆਪਾਂ ਅਲਟਰਾਸਾਊਂਡ ਤੇ ਇੱਕ ਖੂਨ ਦੀ ਗੱਠ ਦੇਖਦੇ ਹਾਂ ਅਸੀਂ ਪੇਸ਼ੈਂਟ ਨੂੰ ਇੱਕ ਆਈਡੀਆ ਦੇ ਸਕਦੇ ਹਾਂ ਕਿ ਸ਼ਾਇਦ ਇਹ ਐਂਡੋਮੀਟਰੀਓਸਿਸ ਹੈ ਪਰ ਲਿਖ ਕੇ ਦੇਣ ਲਈ ਇਸ ਚੀਜ਼ ਦਾ ਡਾਇਗਨੋਸਿਸ ਕਰਨ ਲਈ ਸਾਨੂੰ ਲੈਪਰੋਸਕੋਪੀ ਹੀ ਕਰਨੀ ਪੈਂਦੀ ਹੈ ਨੈਕਸਟ ਪਲੀਜ਼ ਸੋ IUI ਦੇ ਵਿੱਚ ਦ ਬੇਸਿਕ ਪਾਰਟ 2 ਵੁੱਡ ਬੀ ਕਿ ਪ੍ਰੋਸੀਜਰ ਕੀ ਹੈ ਪ੍ਰਕਿਰਿਆ ਕੀ ਕਰਨੀ ਹੈ ਅਸੀਂ ਓਵੇਰੀਅਨ ਸਟਿਮੂਲੇਸ਼ਨ ਅੰਡਾਕੋਸ਼ ਉਤੇਜਨਾ ਫੋਲੀਕਲਸ ਦੇ ਵਿਕਾਸ ਵਿੱਚ ਮਦਰ ਲਈ ਦਵਾਈਆਂ ਹੁੰਦੀਆਂ ਦੋ ਤਰ੍ਹਾਂ ਦੀਆਂ ਮੈਡੀਸਨਸ ਹੁੰਦੀਆਂ ਜਿਹੜੇ ਯੰਗ ਪੇਸ਼ੈਂਟਸ ਹੈ ਔਰ ਉਹਨਾਂ ਦਾ ਅੱਛਾ ਓਵੇਰੀਅਨ ਰਿਜ਼ਰਵ ਹੈ
ਉਹਦੇ ਵਿੱਚ ਕਈ ਵਾਰੀ ਸਿੰਪਲ ਕਲੋਮਿਫਿਨ ਦੀਆਂ ਟੈਬਲੇਟਸ, ਲੈਟਰੋਸੋਲ ਦੀਆਂ ਟੈਬਲੇਟਸ ਦੇ ਨਾਲ ਅਸੀਂ ਜਿਹੜੀ ਓਵੇਰੀਅਨ ਸਟਿਮੂਲੇਸ਼ਨ ਹੈ ਉਹਨੂੰ ਅਚੀਵ ਕਰ ਸਕਦੇ ਹਾਂ। ਬਟ ਕੁਝ ਪੇਸ਼ੈਂਟਸ ਦੇ ਵਿੱਚ ਸਾਨੂੰ ਇੰਜੈਕਸ਼ਨਸ ਵੀ ਯੂਜ਼ ਕਰਨੇ ਪੈਂਦੇ ਆ ਫੋਰ ਅ ਗੁੱਡ ਫੋਲੀਕਲ, ਕਿ ਇੱਕ ਅੱਛਾ ਫੋਲੀਕਲ ਡਿਵੈਲਪ ਹੋ ਜਾਏ। ਔਰ ਨੈਕਸਟ ਸਟੈਪ ਹੁੰਦਾ ਹੈਗਾ ਫੋਲੀਕੁਲਰ ਵਿਕਾਸ ਦੀ ਨਿਗਰਾਨੀ, ਵਿਚ ਇਜ਼ ਕਾਲਡ ਫੋਲੀਕੁਲਰ ਸਟੱਡੀ। ਫੋਲੀਕੁਲਰ ਸਟੱਡੀ ਇੱਕ ਸੀਰੀਅਲ ਅਲਟਰਾਸਾਊਂਡ ਹੈ ਜਿਹਦੇ ਵਿੱਚ ਤੁਸੀਂ ਜਿਹੜਾ ਫੋਲੀਕਲ ਹੈ ਜਿਹਦੇ ਵਿੱਚ ਐਗ ਹੁੰਦਾ ਹੈ ਉਹਨੂੰ ਛੋਟੇ ਤੋਂ ਵੱਡੇ ਤੱਕ ਤੁਸੀਂ ਮੋਨੀਟਰ ਕਰਦੇ ਹੋ। ਤੇ ਬਿਹਤਰ ਨਤੀਜਿਆਂ ਲਈ ਜਿਹੜੀ IUI ਪ੍ਰਕਿਰਿਆ ਉਹਨੂੰ ਸਮਾਬੱਧ ਕਰਨਾ ਪੈਂਦਾ ਹੈ। ਫੋਰ ਐਗਜ਼ਾਮਪਲ, ਇਹ ਨਹੀਂ ਹੈਗਾ ਕਿ IUI ਕਦੀ ਵੀ ਹੋ ਸਕਦੀ ਹੈ। ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਅਸੀਂ ਪੇਸ਼ੈਂਟ ਨੂੰ ਟ੍ਰਿਗਰ ਲਗਾਉਂਦੇ ਹਾਂ ਉਹਦੇ ਨਾਲ ਅਸੀਂ IUI ਨੂੰ ਐਗਜ਼ੈਕਟਲੀ 36 to 38 ਆਵਰਸ ਦੇ ਟਾਈਮ ਕਰਦੇ ਹਾਂ, ਔਰ ਉਸ ਟਾਈਮ ਦੇ ਵਿੱਚ ਹੀ ਹੈ IUI ਜਿਹੜੀ ਹੈ ਉਹਦੇ ਨਾਲ ਜਿਹੜਾ ਰਿਜ਼ਲਟ ਹੈ ਉਹ ਬੈਟਰ ਆ ਸਕਦਾ। ਫਿਰ ਇੱਕ ਸਟੈਪ ਹੁੰਦਾ ਹੈਗਾ IUI 'ਚ ਕਿ ਅਸੀਂ ਜਿਹੜਾ ਸੀਮਨ ਕਲੈਕਸ਼ਨ ਮੇਲ ਪੇਸ਼ੈਂਟ ਦੀ ਹੁੰਦੀ ਹੈ ਔਰ ਉਸ ਵੀਰਜ ਨੂੰ ਅਸੀਂ ਤਿਆਰ ਕਰਦੇ ਹਾਂ ਔਨ ਦੀ ਡੇ ਆਫ IUI। ਉਹਦੇ ਲਈ ਐਂਡਰੋਲੋਜੀ ਲੈਬ ਇਕਵਿਪਡ ਹੋਣੀ ਚਾਹੀਦੀ ਹੈ ਔਰ ਸਾਰਾ ਕੁਝ ਇਨ ਪਲੇਸ ਹੋਣਾ ਚਾਹੀਦਾ ਟੂ ਪ੍ਰਿਪੇਅਰ ਸੀਮਨ। ਐਂਡ ਦ ਲਾਸਟ ਬਟ ਨਾਟ ਲੀਸਟ ਐਂਡ ਮੋਸਟ ਇੰਪੋਰਟੈਂਟ ਸਟੈਪ ਇਜ਼ ਇਨਸੈਮੀਨੇਸ਼ਨ, ਜਿਹਦੇ ਵਿੱਚ ਅਸੀਂ ਇੱਕ ਪਤਲੇ ਜਿਹੇ ਕੈਥੇਟਰ ਰਾਹੀਂ ਜਿਹੜਾ ਪ੍ਰਿਪੇਅਰਡ ਸੀਮਨ ਹੈ ਜੋ ਕਿ ਤੁਸੀਂ ਡਾਇਗ੍ਰਾਮ 'ਚ ਵੀ ਦੇਖ ਸਕਦੇ ਹੋ, ਉਹਦੇ ਜਿਹੜੇ ਸਪਰਮਸ ਹੈ ਉਹਨਾਂ ਨੂੰ ਰਾਈਟ ਨੀਅਰ ਦ ਫੰਡਸ ਆਫ ਦ ਯੂਟਰਸ ਅਸੀਂ ਉਹ ਕੈਥੇਟਰ ਦੇ ਨਾਲ ਡਿਪੋਜ਼ਿਟ ਕਰਦੇ ਹਾਂ ਔਰ ਇਸ ਨੂੰ ਕਹਿੰਦੇ ਹੈ ਇਨਸੈਮੀਨੇਸ਼ਨ। ਨੈਕਸਟ, ਇਹ ਇੱਕ ਡਾਇਗ੍ਰਾਮੈਟਿਕ ਰਿਪ੍ਰੈਜੈਂਟੇਸ਼ਨ ਹੈ ਇਹ ਸਮਝਾਉਣ ਲਈ ਕਿ ਜਿਹੜਾ IUI ਸਾਈਕਲ ਹੈ ਉਹਦੀ ਪਲੈਨਿੰਗ ਕਿਸ ਤਰ੍ਹਾਂ ਹੁੰਦੀ ਹੈ। ਪੀਰੀਅਡਸ ਦੇ ਵਿੱਚ, ਸੈਕਿੰਡ ਡੇ ਆਫ ਪੀਰੀਅਡਸ ਤੋਂ ਲੈ ਕੇ 14th ਡੇ ਆਫ ਪੀਰੀਅਡਸ ਦੇ ਵਿਚਕਾਰ ਜਿਹੜੀ IUI ਦਾ ਸਾਈਕਲ ਹੈ ਉਹ ਸਾਰੀ ਤਿਆਰੀ ਸਾਨੂੰ ਕਰਨੀ ਪੈਂਦੀ ਹੈ। ਜੇ ਤੁਸੀਂ ਇਸ ਸਾਈਕਲ ਨੂੰ ਕਲੋਜ਼ਲੀ ਦੇਖੋਗੇ ਤਾਂ ਜਿਹੜੇ ਰੈੱਡ ਕਲਰ ਦੇ ਬਲੋਕਸ ਹੈਗੇ ਆ ਉਹ ਮੈਂਸਟਰਲ ਡੇਜ਼ ਹੈਗੇ ਆ, ਜਿਹੜੇ ਬਰਾਊਨ ਕਲਰ ਦੇ ਹੈਗੇ ਆ ਉਹ ਫੋਲੀਕੁਲਰ ਫੇਸ ਹੈਗਾ ਜਦੋਂ ਫੋਲੀਕਲ ਡਿਵੈਲਪ ਹੋ ਰਹੇ ਹੈ, ਔਰ ਯੈਲੋ ਬਲੋਕਸ ਆਰ ਕਿ ਜਦੋਂ ਪੇਸ਼ੈਂਟ ਨੂੰ ਅਸੀਂ ਆਪਣੇ ਕੋਲ ਵਿਜ਼ਿਟ ਕਰਵਾਉਂਦੇ ਹੈਗੇ ਹਾਂ, ਔਰ ਦ ਰੈੱਡ ਰੈੱਡ ਪੋਰਸ਼ਨ, ਵੈਰੀ ਸਮਾਲ, ਰਾਦਰ ਆਈ ਵੁੱਡ ਕਾਲ ਇਟ ਡਾਰਕ ਪਿੰਕ ਪੋਰਸ਼ਨ ਇਜ਼ ਦ ਟ੍ਰਿਗਰ, ਐਂਡ ਜਿਹੜੇ ਤਿੰਨ ਗ੍ਰੀਨ ਪੋਰਸ਼ਨਸ ਹੈ ਉਹਨਾਂ ਦੇ ਵਿੱਚ ਅਸੀਂ ਜਿਹੜੀ IUI ਹੈ ਉਹਨੂੰ ਪਲੈਨ ਕਰਦੇ ਹਾਂ। ਔਰ ਉਸ ਤੋਂ ਬਾਅਦ ਲਿਊਟੀਅਲ ਫੇਸ ਹੁੰਦਾ ਹੈ ਜਿਹਦੇ ਵਿੱਚ ਪੇਸ਼ੈਂਟ ਨੂੰ ਮੈਡੀਸਨ ਦਿੱਤੀ ਹੁੰਦੀ ਹੈ, ਲਿਊਟੀਅਲ ਸਪੋਰਟ ਦਿੱਤੀ ਹੁੰਦੀ ਹੈ ਜਿਹਦੇ ਵਿੱਚ ਜਿੱਦਾਂ ਹੀ ਉਹ ਖਤਮ ਹੁੰਦਾ ਹੈ ਜਾਂ ਉਸ ਤੋਂ ਬਾਅਦ ਪੇਸ਼ੈਂਟ ਕਨਸੀਵ ਕਰ ਜਾਂਦਾ ਹੈ ਔਰ ਉਹਨੂੰ ਪੀਰੀਅਡਸ ਨਹੀਂ ਆਉਂਦੇ, ਔਰ ਜਾਂ ਫਿਰ ਉਹਨੂੰ ਫਿਰ ਦੁਬਾਰਾ ਪੀਰੀਅਡਸ ਆ ਜਾਂਦੇ ਆ। ਸੋ ਇਹ ਇੱਕ ਸਰਕਲ ਬਣ ਜਾਂਦਾ ਹੈਗਾ। ਸੋ ਇਸ ਸਰਕਲ ਦੇ ਵਿੱਚ, ਆਫਟਰ ਐਕਸਪਲੇਨਿੰਗ ਦ ਸਰਕਲ, ਆਈ ਵੁੱਡ ਲਾਈਕ ਟੂ ਗੋ ਲਾਈਕ ਦਿਸ ਕਿ ਸੈਕਿੰਡ ਡੇ ਆਫ ਪੀਰੀਅਡਸ ਜਿੱਥੇ ਉਹ ਦਿਖਾਇਆ ਗਿਆ ਹੈਗਾ ਕਿ ਅਸੀਂ ਓਰਲ ਮੈਡੀਕੇਸ਼ਨ ਪੇਸ਼ੈਂਟ ਦੀਆਂ ਸ਼ੁਰੂ ਕਰ ਦਿੰਦੇ ਹਾਂ ਔਰ ਉਹਦੇ ਨਾਲ ਜਿਹੜੀ ਹੈ ਓਵੇਰੀਅਨ ਸਟਿਮੂਲੇਸ਼ਨ ਸਟਾਰਟ ਹੋ ਜਾਂਦੀ ਹੈ, ਔਰ ਫਿਰ ਓਵੇਰੀਅਨ ਸਟਿਮੂਲੇਸ਼ਨ ਸਟਾਰਟ ਹੋਣ ਦੇ ਨਾਲ ਨਾਲ ਸਾਨੂੰ ਥੋੜ੍ਹਾ ਆਈਡੀਆ ਹੁੰਦਾ ਹੈ ਕਿ ਉਹਦਾ ਐਂਟਰਲ ਫੋਲੀਕਲ ਕਾਊਂਟ ਅਤੇ ਓਵੇਰੀਅਨ ਰਿਜ਼ਰਵ ਕੀ ਹੈਗਾ, ਔਰ ਫਿਰ ਅਸੀਂ ਜਿਹੜਾ ਵਿੱਚ ਸਕੈਨ ਕਰਦੇ ਹਾਂ ਉਹਦੇ 'ਚ ਸਾਨੂੰ ਥੋੜ੍ਹਾ ਪਤਾ ਲੱਗ ਜਾਂਦਾ ਹੈ ਕਿ ਫੋਲੀਕਲਸ ਇੱਕ ਡਿਵੈਲਪ ਹੋ ਰਿਹਾ, ਦੋ ਹੋ ਰਿਹਾ ਕਿ ਤਿੰਨ ਹੋ ਰਿਹਾ। ਦ ਆਈਡੀਆ ਇਜ਼ ਟੂ ਡਿਵੈਲਪ ਜਸਟ 2 to 3 ਫੋਲੀਕਲਸ, ਜ਼ਿਆਦਾ ਵੀ ਅਸੀਂ ਨਹੀਂ ਚਾਹੁੰਦੇ ਹੈਗੇ। ਤੇ ਇੱਕ ਵਾਰੀ ਜਦੋਂ ਫੋਲੀਕਲ 18 mm ਤੱਕ ਪਹੁੰਚ ਜਾਂਦਾ ਹੈ ਫਿਰ ਉਹ ਡਾਰਕ ਪਿੰਕ ਵਾਲਾ ਏਰੀਆ, ਉੱਥੇ ਇਹ ਕੰਮ ਆਉਂਦਾ ਕਿ ਆਪਾਂ ਟ੍ਰਿਗਰ ਵਾਲਾ ਇੰਜੈਕਸ਼ਨ ਲਗਾਉਂਦੇ ਹਾਂ ਤਾਂ ਕਿ ਉਹਨੂੰ ਰਪਚਰ 'ਚ ਹੈਲਪ ਕਰ ਸਕੀਏ, ਔਰ ਰਪਚਰ ਦੇ ਆਸ ਪਾਸ ਸਿੰਗਲ ਸਿਟਿੰਗ ਆਫ IUI ਵੀ ਆਰ ਡੂਇੰਗ ਐਟ ਐਗਜੈਕਟਲੀ 36 to 38 ਆਵਰਸ ਦੇ ਵਿੱਚ ਟੂ ਗਿਵ ਦ ਬੈਸਟ ਰਿਜ਼ਲਟ ਟੂ ਦ ਪੇਸ਼ੈਂਟ। ਨੈਕਸਟ ਪੀਸ, ਸੋ ਸ਼ੁਕਰਾਣੂ ਤਿਆਰ ਕਰਨ ਤੋਂ ਕੀ ਭਾਵ ਹੈ? ਬੇਸਿਕਲੀ ਜਿਹੜਾ ਸੀਮਨ ਸੈਂਪਲ ਕਲੈਕਟ ਕੀਤਾ ਜਾਂਦਾ ਹੈ ਫਰੋਮ ਦ ਮੇਲ ਪਾਰਟਨਰ ਔਰ ਜਦੋਂ ਲੈਬ 'ਚ ਆਉਂਦਾ ਹੈ ਉਹਨੂੰ ਮੀਡੀਆ ਦੇ ਵਿੱਚ ਮਿਕਸ ਕਰਕੇ ਉਹਦੀ ਸੈਂਟਰੀਫਿਕੇਸ਼ਨ ਕੀਤੀ ਜਾਂਦੀ ਹੈ। ਜਦੋਂ ਸੈਂਟਰੀਫਿਕੇਸ਼ਨ ਹੁੰਦੀ ਹੈ ਜਿਹੜੇ ਸਪਰਮਸ ਹੈ ਉਹ ਨੀਚੇ ਇੱਕ ਗੋਲੀ ਦੇ ਫਾਰਮ ਦੇ ਵਿੱਚ, ਇੱਕ ਪੈਲਟ ਦੇ ਫਾਰਮ ਵਿੱਚ ਨੀਚੇ ਇਕੱਠੇ ਹੋ ਜਾਂਦੇ ਆ, ਜਿੱਦਾਂ ਕਿ ਤੁਸੀਂ ਸੈਕਿੰਡ ਟੈਸਟ ਟਿਊਬ ਦੇ ਵਿੱਚ ਦੇਖ ਰਹੇ ਹੋ। ਉਹਦੇ ਵਿੱਚ ਫਿਰ ਜਿਹੜਾ ਸੈਮੀਨਲ ਪਲਾਜ਼ਮਾ ਤੇ ਹੋਰ ਜਿਹੜੀਆਂ
ਪਸਲਸ ਐਂਡ ਆਲ ਸਾਰਾ ਕੁਝ ਉਹ ਜਿਹੜਾ ਉੱਪਰ ਇਕੱਠੇ ਹੋਇਆ ਹੁੰਦਾ ਉਹਨੂੰ ਉੱਥੋਂ ਕੱਢ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਉਹ ਪੈਲੇਟ ਹੈਗਾ ਹੈ ਉਹਨੂੰ ਕਲਚਰ ਮੀਡੀਅਮ ਦੇ ਵਿੱਚ ਸ਼ਾਮਿਲ ਕਰਕੇ 37 ਡਿਗਰੀ ਸੈਲਸੀਅਸ ਉੱਤੇ ਇਨਕਿਊਬੇਸ਼ਨ ਕੀਤੀ ਜਾਂਦੀ ਹੈ। ਸੋ ਇੱਕ ਇੱਕ ਲੈਬ ਐਂਡਰੋਲੋਜੀ ਲੈਬ ਜਿਹਦੇ ਵਿੱਚ ਇਹ ਵੀਰਸ ਤਿਆਰ ਹੋਣਾ ਹੈ ਉਹਦੇ 'ਚ ਇੱਕ ਸੈਂਟਰੀਫਿਊਜ ਇੱਕ ਇਨਕਿਊਬੇਟਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਵੇਲੇਬਲ ਹੋਣੀਆਂ ਚਾਹੀਦੀਆਂ ਫੋਰ ਅ ਗੁੱਡ ਸੈਂਪਲ ਪ੍ਰੈਪਰੇਸ਼ਨ ਜੋ ਇੱਕ ਕੀ ਸਟੈਪ ਹੈਗਾ ਟੂ ਦਾ ਸਕਸੈਸ ਆਫ ਐਨ IUI। ਸੋ ਉਸ ਤੋਂ ਬਾਅਦ ਜਦੋਂ ਉਹਨੂੰ ਅਸੀਂ ਇਨਕਿਊਬੇਟ ਕਰਦੇ ਹਾਂ ਜਿਹੜੇ ਬੈਸਟ ਮੋਟਾਈਲ ਸਪਰਮਸ ਹੈਗੇ ਆ ਉਹ ਸਵਿਮ ਕਰਕੇ ਉੱਪਰ ਚਲੇ ਜਾਂਦੇ ਆ ਔਰ ਉਹਨਾਂ ਨੂੰ ਫਿਰ ਅਸੀਂ ਸੱਕ ਕਰਕੇ ਤੇ ਉਹ ਜਿਹੜਾ ਸੈਂਪਲ ਹੈ ਉਹਨੂੰ ਅਸੀਂ IUI ਲਈ ਯੂਜ ਕਰਦੇ ਹਾਂ। ਨੈਕਸਟ ਪਲੀਜ਼। ਸੋ ਇੰਡੀਕੇਸ਼ਨਸ ਆਫ ਐਨ IUI ਮਾਈਲਡ ਮੇਲ ਫੈਕਟਰ ਬਹੁਤ ਜ਼ਿਆਦਾ ਪ੍ਰੋਬਲਮ ਨਾ ਹੋਏ ਸੀਮਨ ਐਨਾਲਿਸਿਸ ਦੇ ਵਿੱਚ ਉਹਨੂੰ ਅਸੀਂ ਮਾਈਲਡ ਮੇਲ ਫੈਕਟਰ ਕਹਿੰਦੇ ਹਾਂ ਔਰ ਉਹਦੇ ਵਿੱਚ ਜਿਹੜੀ IUI ਹੈ ਉਹ ਕਈ ਵਾਰੀ ਬਹੁਤ ਅੱਛਾ ਰਿਜ਼ਲਟ ਦਿੰਦੀ ਹੈ। ਅਨਐਕਸਪਲੇਨਡ ਇਨਫਰਟੀਲਿਟੀ ਅਣਜਾਣ ਬਾਂਝਪਨ ਬਹੁਤ ਘੱਟ ਅਤੇ ਥੋੜ੍ਹਾ ਐਂਡੋਮੈਟ੍ਰੋਸਿਸ ਮਾਈਲਡ ਟੂ ਮੋਡਰੇਟ ਐਂਡੋਮੈਟ੍ਰੋਸਿਸ ਦੇ ਵਿੱਚ ਜਿਹੜਾ ਪੈਲਵਿਸ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਐਡੀਸ਼ਨਸ ਨਹੀਂ ਹੁੰਦੀਆਂ ਟਿਊਬਸ ਓਵਰੀਜ਼ ਯੂਟਰਸ ਇਜ਼ ਨੀਅਰ ਅਬਾਊਟ ਨੋਰਮਲ ਘੱਟ ਐਡੀਸ਼ਨਸ ਦੇ ਵਿੱਚ ਅਸੀਂ ਟਿਊਬਸ ਖੁੱਲੀਆਂ ਹੋਣ ਇਨ ਮਾਈਲਡ ਟੂ ਮੋਡਰੇਟ ਐਂਡੋਮੈਟ੍ਰੋਸਿਸ ਅਸੀਂ IUI ਟਰਾਈ ਕਰ ਸਕਦੇ ਹਾਂ। ਇੱਕ ਪੁਆਇੰਟ ਹੈ ਕਿ IVF ਦਾ ਇੰਤਜ਼ਾਰ ਕਰਦੇ ਸਮੇਂ ਜੇ IUI ਕਰ ਸਕਦੇ ਹਾਂ ਜੇ ਪੇਸ਼ੈਂਟ ਇਜ਼ ਨੋਟ ਅਫੋਰਡਿੰਗ ਬਟ ਆਈ ਵੁੱਡ ਲਾਈਕ ਟੂ ਪੁੱਟ ਇਟ ਲਾਈਕ ਦਿਸ ਕਿ ਇਫ ਜਿਹੜੀਆਂ ਰਿਕੁਆਇਰਮੈਂਟਸ ਅਸੀਂ ਜਿਹੜੀਆਂ ਐਕਸਪਲੇਨ ਕੀਤੀਆਂ ਹੈਗੀਆਂ IUI ਦੀਆਂ ਜੇ ਉਹਨਾਂ ਦੇ ਉੱਤੇ ਪੇਸ਼ੈਂਟ ਪਾਰ ਉਤਰਦਾ ਹੈ ਤੇ ਉਹ ਇੱਕ ਜਾਂ ਦੋ IUIs ਨਾਲ ਟਰਾਈ ਕਰ ਸਕਦਾ ਹੈ ਬਟ ਇਹ ਸਾਨੂੰ ਦੇਖਣਾ ਪੈਂਦਾ ਹੈ ਕਿ IUI ਜਿਹੜੀ ਆ ਹੋ ਵੀ ਸਕਦੀ ਹੈ ਕਿ ਨਹੀਂ। ਐਂਡ ਲਾਸਟ ਬਟ ਨਾਟ ਲੀਸਟ ਜਿੱਥੇ ਡੋਨਰ ਸਪਰਮ ਦੀ ਲੋੜ ਪਏਗੀ ਔਰ ਪੇਸ਼ੈਂਟ ਯੰਗ ਹੈਗਾ ਤੇ ਉੱਥੇ ਅਸੀਂ ਫਿਰ IUI ਹੀ ਪ੍ਰੈਫਰ ਕਰਦੇ ਹਾਂ। ਨੈਕਸਟ। ਸੋ ਕੌਂਟਰਾ ਇੰਡੀਕੇਸ਼ਨਸ ਆਫ IUI ਜਿੱਥੇ ਅਸੀਂ IUI ਬਿਲਕੁਲ ਨਹੀਂ ਸਾਨੂੰ ਕਰਨੀ ਚਾਹੀਦੀ ਦੋਨੋਂ ਟਿਊਬਸ ਦਾ ਬਲੋਕ ਹੋਣਾ ਜੇ ਦੋਨੋਂ ਟਿਊਬਸ ਬਲੋਕ ਆ ਰਹੀਆਂ ਔਰ ਕਈ ਵਾਰੀ ਅਸੀਂ ਲੈਪਰੋਸਕੋਪੀ ਕਰਕੇ ਉਹਨਾਂ ਨੂੰ ਖੋਲ੍ਹਣ ਦੀ ਵੀ ਕੋਸ਼ਿਸ਼ ਕਰ ਚੁੱਕੇ ਹਾਂ ਤੇ IUI ਇਜ਼ ਨੋਟ ਗੋਇੰਗ ਟੂ ਹੈਲਪ ਇਨ ਦਿਸ ਪੇਸ਼ੈਂਟ। ਸਰਵਾਈਕਲ ਐਟਰੀਜ਼ੀਆ ਕਈ ਵਾਰੀ ਸਰਵਿਕਸ ਜੋ ਕਿ ਬੱਚੇਦਾਨੀ ਦਾ ਮੂੰਹ ਹੈ ਉਹਦੇ ਵਿੱਚ ਜਿਹੜੀ ਓਪਨਿੰਗ ਹੈ ਉਹ ਇੰਨੀ ਟਾਈਟਲੀ ਬੰਦ ਹੋਈ ਹੁੰਦੀ ਹੈ ਕਿ ਉਹਦੇ ਵਿੱਚੋਂ ਤੁਸੀਂ IUI ਕੈਥੇਟਰ ਵੀ ਅੰਦਰ ਪਾਸ ਨਹੀਂ ਕਰ ਸਕਦੇ ਤੇ ਉਹਨਾਂ ਕੇਸਿਸ ਦੇ ਵਿੱਚ ਇਟ ਇਜ਼ ਅ ਕੌਂਟਰਾ ਇੰਡੀਕੇਸ਼ਨ। ਸਰਵਿਸਾਈਟਸ ਐਂਡ ਐਂਡੋਮੈਟ੍ਰਾਈਟਸ ਇਹ ਇਨਫੈਕਸ਼ਨਸ ਹੈਗੇ ਆ ਸਰਵਿਕਸ ਦਾ ਇਨਫੈਕਸ਼ਨ ਜਾਂ ਅੰਦਰ ਬੱਚੇਦਾਨੀ ਦੀ ਲਾਈਨਿੰਗ ਐਂਡੋਮੈਟ੍ਰੀਅਮ ਦਾ ਜੇ ਇਨਫੈਕਸ਼ਨ ਹੈਗਾ ਤੇ ਅਸੀਂ ਉਹ ਇਨਫੈਕਸ਼ਨ ਨੂੰ ਹੋਰ ਵਧਾਵਾਂਗੇ ਜੇ ਅਸੀਂ IUI ਟਾਈਪ ਕੋਈ ਪ੍ਰੋਸੀਜਰ ਟਰਾਈ ਕਰਦੇ ਹਾਂ। ਸੋ ਇਹਨਾਂ ਦੋ ਕੰਡੀਸ਼ਨਸ ਦੇ ਵਿੱਚ ਵੀ ਅਸੀਂ IUI ਨਹੀਂ ਕਰ ਸਕਦੇ। ਸਿਵੇਅਰ ਓਲੀਗੋਸਪਰਮੀਆ ਔਰ ਸਿਵੇਅਰ ਮੇਲ ਫੈਕਟਰ ਜਦੋਂ ਅਸੀਂ ਇਹਨਾਂ ਚੀਜ਼ਾਂ ਨਾਲ ਮਤਲਬ ਬਹੁਤ ਜ਼ਿਆਦਾ ਘੱਟ ਸਪਰਮਸ ਹੈਗੇ ਹੈ ਔਰ ਬੜਾ ਸਿਵੇਅਰ ਮੇਲ ਫੈਕਟਰ ਹੈਗਾ ਇਹਦੇ ਵਿੱਚ ਭਾਵੇਂ ਅਸੀਂ ਸਟਿਮੂਲੇਟਡ ਸਾਈਕਲ ਲਈਏ ਤੇ ਭਾਵੇਂ ਨੈਚੁਰਲ ਫੋਲੀਕਲ ਵਾਲਾ ਸਾਈਕਲ ਹੋਏ ਪੇਸ਼ੈਂਟ ਦਾ ਇਟ IUI ਇਜ਼ ਨੋਟ ਗੋਇੰਗ ਟੂ ਹੈਲਪ ਇਨ ਸੱਚ ਕਾਇੰਡ ਆਫ ਪੇਸ਼ੈਂਟਸ। ਨੈਕਸਟ ਪਲੀਜ਼। ਸੋ IUI ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਟੈਸਟ ਹੈਗੇ ਆ ਉਹ ਕਿਹੜੇ ਹੋਣੇ ਚਾਹੀਦੇ ਆ ਕੀ ਪੜਤਾਲ ਕਰਨੀ ਚਾਹੀਦੀ ਹੈ ਸਾਨੂੰ ਜਿਹੜਾ ਮੇਲ ਪੇਸ਼ੈਂਟ ਹੈ ਉਹਦੇ ਵਿੱਚ ਵੀ ਆਲਰੇਡੀ ਟਾਕ ਕਿ ਸੀਮਨ ਐਨਾਲਿਸਿਸ ਇਜ਼ ਦਾ ਫਸਟ ਐਂਡ ਦਾ ਮੋਸਟ ਇੰਪੋਰਟੈਂਟ ਤੇ ਜੇ ਸੀਮਨ ਐਨਾਲਿਸਿਸ ਠੀਕ ਹੈਗਾ ਤੇ ਅਸੀਂ ਬਲੱਡ ਗਰੁੱਪ ਹੈਪੇਟਾਈਟਸ B, C, HIV ਔਰ BDRL ਟੈਸਟ ਕਰਦੇ ਹਾਂ। ਮੇਲ ਪੇਸ਼ੈਂਟ ਦੇ ਇਹੀ ਟੈਸਟ ਹੁੰਦੇ ਆ ਜਦੋਂ ਅਸੀਂ IUI ਲਈ ਡਿਸਾਈਡ ਕਰ ਲਿਆ ਹੈਗਾ ਤੇ ਜਿਹੜੀ ਫੀਮੇਲ ਪੇਸ਼ੈਂਟ ਹੈ ਉਹਦੇ ਵਿੱਚ ਵੀ ਸਾਨੂੰ ਬਲੱਡ ਗਰੁੱਪ ਜਾਣਨਾ ਜ਼ਰੂਰੀ ਹੈ। ਓਵੇਰੀਅਨ ਰਿਜ਼ਰਵ ਮੋਸਟ ਆਫ ਦਾ ਟਾਈਮਸ ਜਿਹੜਾ ਓਵੇਰੀਅਨ ਰਿਜ਼ਰਵ ਹੈ ਉਹਨੂੰ ਅਸੀਂ ਕਿੱਦਾਂ ਅਸੈਸ ਕਰਦੇ ਹਾਂ ਕਿ ਸੈਕਿੰਡ ਡੇ ਆਫ ਪੀਰੀਅਡਸ ਜਿਹੜਾ ਪੇਸ਼ੈਂਟ ਦਾ AFC ਹੈ ਐਂਟਰਲ ਫੋਲੀਕਲ ਕਾਊਂਟ ਹੈਗਾ ਜਿਹੜਾ
ਸਕੈਨਿੰਗ ਦੇ ਵਿੱਚ ਦਿਖ ਰਿਹਾ ਹੁੰਦਾ ਹੈ ਉਹ ਉਹ ਤੁਹਾਨੂੰ ਦੱਸ ਦਿੰਦਾ ਹੈ ਕਿ ਕਿੰਨੇ ਫੋਲੀਕਲ ਤੁਸੀਂ ਐਕਸਪੈਕਟ ਕਰ ਸਕਦੇ ਹੋ। ਟਿਊਬਲ ਇਵੈਲੂਏਸ਼ਨ ਹੋਈ ਹੋਣੀ ਚਾਹੀਦੀ ਹੈ, ਕੋਈ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਥਰੂ HSG ਔਰ ਲੈਪਰੋਸਕੋਪੀ ਕਿ ਟਿਊਬ ਜਿਹੜੀ ਇੱਕ ਘੱਟੋ ਘੱਟ ਹੈ ਉਹ ਖੁੱਲ੍ਹੀ ਹੈ, ਜੇ ਦੋਨੋਂ ਖੁੱਲ੍ਹੀਆਂ ਹੋਣ ਤਾਂ ਹੋਰ ਵੀ ਵਧੀਆ ਹੈ। ਔਰ TSH ਪ੍ਰੋਲੈਕਟਿਨ ਜਿਹੜਾ ਲੇਡੀ ਪੇਸ਼ੈਂਟ ਦਾ ਹੈ ਉਹ ਬਹੁਤ ਜ਼ਰੂਰੀ ਹੈ। ਔਰ ਜਿਹੜੇ ਵਾਇਰਲ ਮਾਰਕਰਸ ਹੈ ਉਹ ਵੀ ਹੈਪੇਟਾਈਟਸ B, C, HIV ਔਰ VDRL ਇਹ ਸਾਰਾ ਕੁਛ ਅਸੀਂ ਜਿਹੜਾ ਲੇਡੀ ਪੇਸ਼ੈਂਟ ਹੈ ਉਹਦਾ ਕਰਾਉਂਦੇ ਹਾਂ। ਨੈਕਸਟ, ਸੋ ਇੰਟਰਾ ਯੂਟਰਾਈਨ ਇਨਸੈਮੀਨੇਸ਼ਨ ਦਾ ਸਕਸੈਸ ਰੇਟ ਕੀ ਹੈ, ਇਹ ਇੱਕ ਬੜਾ ਇੰਪੋਰਟੈਂਟ ਚੀਜ਼ ਹੈ ਜਿਹੜੀ ਕਿ ਪਤਾ ਹੋਣੀ ਚਾਹੀਦੀ ਹੈ ਵਾਂਸ ਯੂ ਸਟਾਰਟ ਵਿਦ ਦ ਪ੍ਰੋਸੀਜਰ। ਨੈਕਸਟ, ਦ ਸਕਸੈਸ ਰੇਟ ਆਫ ਐਨ IUI ਇਜ 15-18% ਵਰਲਡ ਓਵਰ। ਠੀਕ ਹੈ, ਇਹ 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 ਪੇਸ਼ੈਂਟ ਨੂੰ ਸਾਨੂੰ ਦੱਸਣਾ ਪੈਂਦਾ ਹੈ ਕਿ ਜੇ ਅਸੀਂ ਇੱਕ ਹਫ਼ਤੇ ਵਿੱਚ ਕੋਈ 10 IUI ਕਰ ਰਹੇ ਹਾਂ, ਹੋ ਸਕਦਾ ਉਹਨਾਂ 'ਚੋਂ ਇੱਕ ਜਾਂ ਦੋ ਪ੍ਰੈਗਨੈਂਸੀਜ਼ ਹੀ ਆਉਣ। ਸੋ ਜੇ ਪੇਸ਼ੈਂਟ ਡੋਨਰ ਸੀਮੈਨ IUI ਕਰਾ ਰਿਹਾ ਹੈ, ਜਿਹੜਾ ਡੋਨਰ ਸੀਮੈਨ ਹੁੰਦਾ ਉਹਦੀ ਕੁਆਲਿਟੀ ਬੈਟਰ ਹੁੰਦੀ ਹੈ ਅਤੇ ਉਹਦੀ ਜਿਹੜੀ ਸਕਸੈਸ ਰੇਟ ਆ ਉਹ 20-25% ਵੀ ਪਹੁੰਚ ਸਕਦੀ ਹੈ। ਸੋ IUI ਦੀ ਸਫਲਤਾ ਕਿੰਨਾ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੀ ਹੈ ਇਹ ਆਪਾਂ ਡਾਇਗ੍ਰਾਮੈਟਿਕ ਫਾਰਮ ਦੇ ਵਿੱਚ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਭ ਤੋਂ ਪਹਿਲੇ ਓਵਰੀਜ ਓਵੀਲੇਟ ਕਰ ਰਹੀ ਹੈ ਕਿ ਨਹੀਂ, ਐਗ ਬਣਿਆ ਕਿ ਨਹੀਂ, ਜਿਹੜਾ ਮੇਲ ਫੈਕਟਰ ਹੈ ਉਹ ਕਿੰਨਾ ਕੁ ਸਵੇਅਰ ਹੈ, ਏਜ ਆਫ ਦ ਮੈਨ ਐਂਡ ਏਜ ਆਫ ਦ ਵੁਮੈਨ ਹੈਜ਼ ਅ ਵੈਰੀ ਇੰਪੋਰਟੈਂਟ ਬੇਅਰਿੰਗ ਔਨ ਦ ਸਕਸੈਸ ਰੇਟ ਆਫ IUI। ਜਿਹੜੀਆਂ ਟਿਊਬਸ ਬੰਦ ਹੈ ਜਾਂ ਇੱਕ ਬੰਦ ਹੈ ਉਹ ਕਿਉਂ ਬੰਦ ਹੈਗੀ ਹੈ, ਔਰ ਜੇ ਦੋਨੋਂ ਬੰਦ ਹੈ ਫਿਰ ਤਾਂ ਅਸੀਂ ਬਿਲਕੁਲ ਨਹੀਂ ਕਰ ਰਹੇ ਹੈਗੇ ਹਾਂ, ਬਟ ਈਵਨ ਇਫ ਵੀ ਆਰ ਵਰਕਿੰਗ ਵਿਦ ਅ ਸਿੰਗਲ ਟਿਊਬ ਦੈਨ ਆਲਸੋ ਸਕਸੈਸ ਰੇਟ ਜਿਹੜਾ ਉਹ ਥੋੜ੍ਹਾ ਘੱਟ ਜਾਂਦਾ ਹੈ। ਔਰ ਕਈ ਪੇਸ਼ੈਂਟਸ ਹੈਗੇ ਆ ਜਿਹੜੇ ਨੋਨ ਕੇਸ ਆਫ ਐਂਡੋਮੈਟ੍ਰੀਓਸਿਸ ਹੁੰਦੇ ਹੈਗੇ ਆ, ਪਰ ਉਹਨਾਂ ਦੀਆਂ ਇੱਕ ਜਾਂ ਦੋਨੋਂ ਟਿਊਬਸ ਪੇਟੈਂਟ ਹੁੰਦੀਆਂ, ਉਹ ਐਂਡੋਮੈਟ੍ਰੀਓਸਿਸ ਦਾ ਇੱਕ ਆਪਣਾ ਬੇਅਰਿੰਗ ਹੈਗੀ ਆ ਔਨ ਦਾ ਸਕਸੈਸ ਰੇਟ, ਇਹ ਵੀ ਸਕਸੈਸ ਰੇਟ ਨੂੰ ਥੋੜ੍ਹਾ ਜਿਹਾ ਘਟਾ ਦਿੰਦੀ ਹੈ। ਨੈਕਸਟ, ਸੋ ਇੱਕ ਬੜਾ ਕਾਮਨ ਕੁਐਸਚਨ ਹੈ, ਮੇ ਬੀ ਜਿਹੜੇ ਤੁਸੀਂ ਕੁਐਸਚਨ ਪੁੱਛ ਰਹੇ ਹੋ ਫੇਸਬੁੱਕ 'ਤੇ ਉਹਦੇ ਵਿੱਚ ਵੀ ਹੈਗਾ ਸੀ ਆਈ ਥਿੰਕ, ਕਿ ਮੈਂ ਕਿੰਨੀ ਵਾਰੀ IUI ਦੀ ਪ੍ਰਕਿਰਿਆ ਕਰਾ ਸਕਦੀ ਹਾਂ ਜਾਂ ਕਰਾ ਸਕਦਾ। IUI ਦੇ ਨਤੀਜੇ ਜਿਹੜੇ ਹੈ ਉਹ ਹਸਬੈਂਡ ਵਾਈਫ ਦੀ ਏਜ ਔਰ ਡਿਊਰੇਸ਼ਨ ਆਫ ਮੈਰਿਜ ਦੇ ਉੱਤੇ ਡਿਪੈਂਡ ਕਰਦੇ ਹੈ, ਰਾਦਰ ਦੈਨ ਡਿਊਰੇਸ਼ਨ ਆਫ ਮੈਰਿਜ ਆਈ ਵੁੱਡ ਸੇ ਸਟੇਇੰਗ ਟੂਗੈਦਰ ਅਤੇ ਉਹ ਕਿੰਨੀ ਦੇਰ ਤੋਂ ਟਰਾਈ ਕਰ ਰਹੇ ਹੈ ਇਸ ਚੀਜ਼ 'ਤੇ ਵੀ ਡਿਪੈਂਡ ਕਰਦੇ ਹੈ। ਸੋ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ 3 ਵਾਰੀ ਤੋਂ ਵੱਧ IUI ਦਾ ਕੋਈ ਫਾਇਦਾ ਨਹੀਂ ਹੁੰਦਾ, ਮੈਕਸੀਮਮ 3 ਸਾਈਕਲਸ ਇਜ਼ ਦਾ ਥਿੰਗ। ਔਰ ਇਹਦੇ ਲਈ ਜਿਹੜੀ ਅਸੈਸਮੈਂਟ ਪਲੈਨਿੰਗ ਹੈ ਉਹਦੇ ਵਿੱਚ ਤੁਸੀਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਹੈ। ਆਈ ਲੋਸਟ ਦ ਸਲਾਈਡਸ, ਕੈਨ ਯੂ ਹੀਅਰ ਮੀ? ਹੈਲੋ, ਯੈਸ ਮੈਮ, Prableen, I think I lost the slides. Ek minute mam, mai share kar diya. The next one. Yeah. So, ਅਸੀਂ ਗੱਲ ਕਰ ਰਹੇ ਸੀ ਆਪਾਂ ਕਿੰਨੀ ਵਾਰੀ ਇਹ IUI ਕਰਾ ਸਕਦੇ ਹਾਂ। ਇਹਦੇ ਲਈ ਅਸੈਸਮੈਂਟ ਹੋਣੀ ਚਾਹੀਦੀ ਹੈ ਕਿ ਜਿਹੜਾ ਕਪਲ ਹੈ ਉਹਨਾਂ ਦਾ ਏਜ ਗਰੁੱਪ ਕੀ ਹੈ, ਏਜ ਕਿੰਨੀ ਹੈ ਉਹਨਾਂ ਦੀ। ਦ ਸੈਕਿੰਡ ਥਿੰਗ ਵਿਚ ਇਜ਼ ਵਨ, ਕਿੰਨੀ ਦੇਰ ਤੋਂ ਉਹ ਇਨਫਰਟੀਲਿਟੀ ਦਾ ਟ੍ਰੀਟਮੈਂਟ ਲੈ ਰਹੇ ਹੈ, ਔਰ ਉਹਨਾਂ ਉਹਦੇ ਨਾਲ ਨਾਲ ਕਿਹੜੀਆਂ ਮੈਡੀਕਲ ਪ੍ਰੋਬਲਮਸ ਹੈਗੀਆਂ ਜਿਹੜੀਆਂ ਕਪਲ ਨੂੰ ਅਫੈਕਟ ਕਰ ਰਹੀਆਂ। ਦੋਨਾਂ 'ਚੋਂ ਕੋਈ ਡਾਇਬਿਟਿਕ ਤਾਂ ਨਹੀਂ ਹੈ, ਕੋਈ ਹਾਈਪਰਟੈਂਸਿਵ ਤਾਂ ਨਹੀਂ ਹੈ। ਜਦੋਂ ਏਜ ਘੱਟ ਹੋਏਗੀ IUI ਦਾ ਸਕਸੈਸ ਰੇਟ ਜ਼ਿਆਦਾ ਹੋਏਗਾ। ਡਿਊਰੇਸ਼ਨ ਆਫ ਇਨਫਰਟੀਲਿਟੀ ਜੇ ਜ਼ਿਆਦਾ ਹੋਏਗੀ ਤਾਂ ਵੀ IUI ਦਾ ਜਿਹੜਾ ਸਕਸੈਸ ਰੇਟ ਹੈਗਾ ਉਹ ਘੱਟ ਹੋਏਗਾ। ਨੈਕਸਟ ਪਲੀਜ਼।
ਸੋ IUI ਅਸਫਲ ਹੋਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਨੈਕਸਟ ਔਰਤਾਂ ਦੇ ਵਿੱਚ ਸਿਰਫ ਇੱਕ IUI ਸਾਈਕਲ ਦੇ ਨਾਲ ਗਰਭਵਤੀ ਹੋਣ ਦਾ 15-20% ਚਾਂਸ ਹੁੰਦਾ ਹੈ। ਇਹ ਗੱਲ ਅਸੀਂ ਕਰ ਚੁੱਕੇ ਹਾਂ। IUI ਦੇ ਜਿੰਨੇ ਚੱਕਰਾਂ ਵਿੱਚ ਤੁਸੀਂ ਗੁਜ਼ਰਦੇ ਹੋ ਗਰਭ ਧਾਰਨ ਦੇ ਮੌਕੇ ਉਨੇ ਹੀ ਵੱਧ ਹੁੰਦੇ ਹੈ। ਇਟ ਦਿਸ ਇਜ਼ ਨੋਟ ਟਰੂ। ਐਕਚੁਅਲੀ ਬੈਸਟ ਚਾਂਸ ਜਿਹੜਾ ਹੈਗਾ ਉਹ ਫਸਟ IUI ਸਾਈਕਲ 'ਚ ਹੁੰਦਾ ਹੈ, ਸੈਕਿੰਡ 'ਚ ਉਹਦੇ 'ਚੋਂ ਥੋੜ੍ਹਾ ਜਿਹਾ ਘੱਟ, ਅਤੇ ਥਰਡ 'ਚ ਉਹਦੇ 'ਚੋਂ ਥੋੜ੍ਹਾ ਜਿਹਾ ਘੱਟ। ਅਸਲ ਵਿੱਚ ਸਟੱਡੀਜ਼ ਦੇ ਤੌਰ 'ਤੇ 35 ਤੋਂ ਘੱਟ ਉਮਰ ਦੀਆਂ ਜਿਹੜੀਆਂ ਔਰਤਾਂ ਹੈਗੀਆਂ, ਪਹਿਲੇ ਤਾਂ 35 ਤੋਂ ਉੱਪਰ ਦੀ ਏਜ ਦੇ ਵਿੱਚ ਅਸੀਂ IUI ਰੈਕਮੈਂਡ ਨਹੀਂ ਕਰਦੇ ਹਾਂ। 35 ਤੋਂ ਘੱਟ ਏਜ ਹੋਣੀ ਚਾਹੀਦੀ ਹੈ ਫੋਰ ਐਨ IUI। ਇਹਨਾਂ ਔਰਤਾਂ ਦੇ ਵਿੱਚ ਫਸਟ ਜਿਹੜੀ IUI ਹੈ ਉਹਦੇ ਵਿੱਚ 46% ਚਾਂਸ ਹੁੰਦਾ ਹੈ ਸਕਸੈਸ ਰੇਟ, ਐਂਡ ਜਿਹੜੇ ਥਰਡ ਫੋਰਥ ਸਾਈਕਲ ਦੇ ਵਿੱਚ 4% ਹੀ ਰਹਿ ਜਾਂਦਾ ਹੈ। ਸੋ ਵੀ ਡੋਂਟ ਰੈਕਮੈਂਡ ਮੋਰ ਦੈਨ 3 IUIs। ਨੈਕਸਟ IUI ਜਦੋਂ ਫੇਲ ਹੋ ਜਾਂਦੀ ਹੈ ਸਾਨੂੰ ਇੱਕ ਵਾਰੀ ਦੁਬਾਰਾ ਇਹ ਸਾਰੀਆਂ ਚੀਜ਼ਾਂ ਚੈੱਕ ਕਰ ਲੈਣੀਆਂ ਚਾਹੀਦੀਆਂ। ਏਜ ਆਫ ਦਾ ਵੂਮੈਨ, ਲਾਈਕ ਔਰਤ ਦੀ ਉਮਰ ਮੈਂ ਤੁਹਾਨੂੰ ਹੁਣੇ ਦੱਸ ਰਹੀ ਸੀਗੀ ਕਿ 35 ਤੋਂ ਪ੍ਰੈਫਰੇਬਲੀ ਘੱਟ ਹੀ ਹੋਣੀ ਚਾਹੀਦੀ ਹੈ ਉਮਰ, ਰਾਦਰ 30 ਤੱਕ ਦੇ ਲੇਡੀ ਦੀ ਜੇ ਅਸੀਂ IUI ਕਰਦੇ ਹਾਂ ਤਾਂ ਸਕਸੈਸ ਰੇਟ ਬਹੁਤ ਅੱਛਾ ਹੈ। ਔਰ ਇਨਫਰਟੀਲਿਟੀ ਦਾ ਜਿਹੜਾ ਕਾਰਨ ਹੈ ਉਹ ਜਿਹੜੀਆਂ ਇੰਡੀਕੇਸ਼ਨਸ ਦੀ ਅਸੀਂ ਗੱਲ ਕੀਤੀ ਹੈ ਉਹਨਾਂ ਦੇ ਵਿੱਚ ਠੀਕ ਬੈਠਣਾ ਚਾਹੀਦਾ ਹੈ। ਔਰ ਜਿਹੜੀਆਂ ਜਨਨ ਸ਼ਕਤੀ ਸੰਬੰਧੀ ਦਵਾਈਆਂ ਹੈਗੀਆਂ ਉਹਦੇ ਵਿੱਚ ਅਸੀਂ ਇਹ ਗੱਲ ਕਰਾਂਗੇ ਕਿ ਜਿਹੜਾ ਨੈਚੁਰਲ ਸਾਈਕਲ IUI ਹੈ ਉਹਦਾ ਸਕਸੈਸ ਰੇਟ ਕੰਪੈਰੇਟਿਵਲੀ ਘੱਟ ਹੈ, ਰਾਦਰ ਦੈਨ ਕਿ ਅਸੀਂ ਜਦੋਂ ਪੇਸ਼ੈਂਟ ਨੂੰ ਓਵਿਲੋਜੈਂਸ ਦਿੱਤੀਆਂ ਹੁੰਦੀਆਂ, ਮੈਡੀਸਨਸ ਦਿੱਤੀਆਂ ਹੁੰਦੀਆਂ ਜਿਨ੍ਹਾਂ ਨਾਲ ਬੈਟਰ ਨੰਬਰ ਆਫ ਫੋਲੀਕਲਸ ਹੁੰਦਾ ਹੈ ਔਰ ਐਗਸ ਵੀ ਥੋੜ੍ਹੇ ਜ਼ਿਆਦਾ ਹੁੰਦੇ ਹੈ, ਉਹਦੇ ਵਿੱਚ ਜਿਹੜਾ ਸਕਸੈਸ ਰੇਟ ਹੈਗਾ ਉਹ ਬੈਟਰ ਹੁੰਦਾ ਹੈ। ਜਿਹੜੀ ਵੀਰਜ ਸੰਖਿਆ ਹੈ ਉਹ ਸੀਮਨ ਵਾਸ਼ ਤੋਂ ਬਾਅਦ 10 million ਪਰ ML ਤੋਂ ਵੱਧ ਦੇ ਸ਼ੁਕਰਾਣੂ ਸੰਖਿਆ ਜਿਹੜੀ ਸਕਸੈਸ ਰੇਟ ਹੈਗਾ ਉਹਨੂੰ ਇੰਪਰੂਵ ਕਰਦੀ ਹੈ। ਔਰ ਲਾਈਕ ਆਈ ਸੈਡ ਜੇ ਕਿਸੇ ਨੂੰ ਲੋੜ ਹੈ ਔਰ ਉਹ ਡੋਨਰ ਸਪਰਮ IUI ਕਰਾ ਰਿਹਾ ਉਹਦਾ ਵੀ ਸਕਸੈਸ ਰੇਟ ਜਿਹੜਾ ਉਹ ਬੈਟਰ ਹੈਗਾ। ਸੋ ਡਿਊਰੇਸ਼ਨ ਆਫ ਇਨਫਰਟੀਲਿਟੀ ਇੱਥੋਂ ਤੱਕ ਇੰਪੋਰਟੈਂਟ ਹੈਗੀ ਹੈ ਕਿ ਜੇ ਅਸੀਂ ਇੱਕ 30 ਈਅਰਸ ਦੀ ਲੇਡੀ ਲੈ ਰਹੇ ਹਾਂ ਔਰ ਉਹਦੀ ਡਿਊਰੇਸ਼ਨ ਆਫ ਇਨਫਰਟੀਲਿਟੀ 2 ਈਅਰਸ ਹੈ ਔਰ ਇੱਕ 30 ਈਅਰਸ ਦੀ ਲੇਡੀ ਹੈ ਜਿਹਦੀ ਡਿਊਰੇਸ਼ਨ ਆਫ ਇਨਫਰਟੀਲਿਟੀ 10 ਈਅਰਸ ਹੈ, ਯੂ ਕੈਨ ਵੈਰੀ ਵੈਲ ਇਮੈਜਿਨ ਕਿ 2 ਈਅਰਸ ਆਫ ਇਨਫਰਟੀਲਿਟੀ ਵਾਲਾ ਜਿਹੜਾ ਪੇਸ਼ੈਂਟ ਹੈ ਬਾਕੀ ਸਾਰੇ ਫੈਕਟਰਸ ਸਮਝ ਲਓ ਤੁਸੀਂ ਸੇਮ ਹੈਗੇ ਹੈ ਅਤੇ ਉਹਦੇ ਵਿੱਚ ਜਿਹੜਾ ਸਕਸੈਸ ਰੇਟ ਹੈਗਾ ਉਹ ਡੈਫੀਨੇਟਲੀ ਬੈਟਰ ਹੋਏਗਾ ਜਿਹਦੀ ਡਿਊਰੇਸ਼ਨ ਆਫ ਇਨਫਰਟੀਲਿਟੀ 2 ਈਅਰਸ ਹੈ। ਜਿਹੜੇ ਟਿਊਬਲ ਕਾਰਨ ਹੈਗੇ ਹੈ ਉਹਦੇ ਵਿੱਚ ਐਂਡੋਮੈਟ੍ਰੋਸਿਸ ਨਹੀਂ ਹੋਣਾ ਚਾਹੀਦਾ, ਹਾਈਡਰੋਸੈਲਪਿੰਗਸ ਨਹੀਂ ਹੋਣਾ ਚਾਹੀਦਾ, ਸੈਲਬਿੰਜਾਈਟਸ, ਕੋਈ ਇਨਫੈਕਸ਼ਨ ਲੱਗ ਰਿਹਾ ਟਿਊਬਸ ਦਾ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਅਸਫਲ ਬਣਾਉਂਦੀਆਂ ਹੈਗੀਆਂ IUI ਨੂੰ। ਅਤੇ ਭਰੂਣ ਸਥਾਪਿਤ ਕਰਨ ਲਈ ਬੱਚੇਦਾਨੀ ਦੀ ਲਾਈਨਿੰਗ ਜੇ ਉਚਿਤ ਨਹੀਂ ਹੈ ਤਾਂ IUI ਸਕਸੈਸ ਰੇਟ ਨਹੀਂ ਮਿਲੇਗਾ। ਕਈ ਵਾਰੀ ਇੱਥੋਂ ਤੱਕ ਹੈ ਕਿ ਸਾਨੂੰ 1-2 ਦਿਨ ਵੇਟ ਕਰਨੀ ਪੈਂਦੀ ਹੈ ਕਿ ਚਲੋ 1-2 ਦਿਨ ਰੁਕ ਕੇ ਅਸੀਂ ਟ੍ਰਿਗਰ ਦੇਵਾਂਗੇ ਕਿ ਉਦੋਂ ਤੱਕ ਜਿਹੜੀ ਲਾਈਨਿੰਗ ਹੈ ਉਹ ਇੰਪਰੂਵ ਹੋ ਜਾਵੇ ਜਿੱਥੇ ਜਾ ਕੇ ਐਮਬਰੀਓ ਨੇ ਇੰਪਲਾਂਟ ਕਰਨਾ ਹੁੰਦਾ ਹੈ। ਪੁਰਸ਼ਾਂ ਨਾਲ ਸੰਬੰਧਿਤ ਘੱਟ ਕਾਰਕ ਜੇ ਹੋਣ, ਜੇ ਮੇਲ ਪ੍ਰੋਬਲਮ ਜ਼ਿਆਦਾ ਹੈਗੀਆਂ ਤਾਂ ਵੀ ਜਿਹੜੀ IUI ਹੈ ਉਹ ਸਫਲ ਹੋ ਸਕਦੀ ਹੈ। ਔਰ ਅਨਐਕਸਪਲੇਨ ਇਨਫਰਟੀਲਿਟੀ ਇੰਡੀਕੇਸ਼ਨ ਵੀ ਹੈ IUI ਦੀ, ਬਟ ਮੈਨੀ ਅ ਟਾਈਮਸ ਜਿਹੜੀ ਹੈ IUI ਉਹ ਅਨਸਕਸੈਸਫੁਲ ਹੋ ਸਕਦੀ ਹੈ ਇਨ ਅਨਐਕਸਪਲੇਨ ਇਨਫਰਟੀਲਿਟੀ। ਨੈਕਸਟ ਸੋ ਨੈਕਸਟ ਕੋਈ ਵੀ ਸਟੈਪ ਪੇਸ਼ੈਂਟ ਨੂੰ ਸੁਜੈਸਟ ਕਰਨ ਤੋਂ ਪਹਿਲਾਂ ਆਪਾਂ ਕੀ ਐਕਸਟਰਾ ਇਨਵੈਸਟੀਗੇਸ਼ਨ ਕਰ ਸਕਦੇ ਹਾਂ ਆਫਟਰ 1 IUI ਫੇਲੀਅਰ? ਅਸੀਂ ਪੇਸ਼ੈਂਟ ਦੇ ਸਪਰਮਸ ਦੀ DNA ਫਰੈਗਮੈਂਟੇਸ਼ਨ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਸਾਨੂੰ ਅੱਜ ਕੱਲ੍ਹ ਇਹ ਲੇਟੈਸਟ ਟੈਸਟ ਹੈਗਾ ਇੱਕ, ਇਹਦੇ ਨਾਲ ਜਿਹੜੀ ਸਪਰਮ ਦੀ DNA ਡੈਮੇਜ ਹੋਇਆ ਉਸਦੀ ਜਾਂਚ ਕੀਤੀ ਜਾ ਸਕਦੀ ਹੈ। ਔਰ ਇਸਦੀ ਸਧਾਰਨ ਸੀਮਾ 30% ਤੋਂ ਘੱਟ ਆਉਣੀ ਚਾਹੀਦੀ ਹੈ ਵੈਲਿਊ,
और जे है वैल्यू ज्यादा हैगी है, असी हजे कल ही गल करके चुके हैं कि साढ़े को इस चीज़ को थोड़ा जा करैक्ट करने लिए कह सकते हैं या ट्रीट करने लिए कह सकते हैं मैक्स करके मैगनैटिक एक्टिवेटिड सैल सॉर्टिंग वर्गे गैजट्स होंगे है जिन्होंने तुम फिर हूँ अपना नैक्सट स्टैप आई यू आई विद मैक्स भी हो सकता है जे मेल पेशेंट की डी एफ आई जोड़ा है डी एन ए फ्रैगमेंटेशन इंडैक्स जोड़ा है वो हाई आ रहा है हाई डी एफ आई दे विच रेकरेंट मिसकैरेजेस या मिसकैरेज का भी एक रिलेशन जोड़ा है वो देखा गया है नैक्सट सो जेकर आई यू आई सफल नहीं होंगी और अक्सर आई वी एफ अगला कदम होंदा है फिर भी एक जो जोड़ा जोड़ा है वो तीन आई यू आई करा जे तीन आई यू आई भी असफल हो जाती है और अगे बारे वो सोच सकते हैं तो जिहड़ी जिहड़ी आई वी एफ हैगी है उहदी पर साइकल सक्सैस रेट आई यू आई तो काफ़ी ज़्यादा है आई वी एफ सक्सैस रेट असी 40-45-50% तक सक्सैस रेट असी प्रोडिक्ट कर सकते हैं इन फस्ट आई वी एफ साइकल और आई यू आई असी गल कर ही रहे हैं 15-18% सक्सैस रेट हैगा है तो जे मोनिटरी प्रॉब्लम पेशेंट नू नहीं है तो देर विल बी सम पेशेंट्स हू वुड टेक अप आई वी एफ इमीजिएटली एज द नैक्सट स्टैप इफ आई यू आई हैज फेल्ड सो आई वी एफ इज अ वेरी गुड ऑप्शन इन रेकरेंट आई यू आई फेलियर्स एंड ओदे नाल पेशेंट नू जिहड़ा है वो सक्सैस मिल सकता है धन्यवाद थैंक यू आई थिंक आई एक्सप्लेन द होल थिंग फिर भी जे कोई क्वेश्चंस है तो प्लीज तुसी पूछ सकते हो यस मैम वी हैव फ्यू क्वेश्चंस टुडे एंड एक साडे अटेंडी काफी इनक्यूसिटिव ने एंड काफी डिटेल्ड उन्होंने अपने कमेंट्स दिते ने आई गेस शी हैज आल्सो जॉइंड आवर फर्स्ट सेशन सो शी इज अ 31 ईयर ओल्ड फीमेल पीसीओडी की प्रॉब्लम है थायराइड भी है एंड हाई बीपी भी है शी सेज कि ट्यूब्स आर ओपन एंड हस्बैंड इज नॉर्मल उन्हां दे दो आईयूआई फेलियर्स ऑलरेडी हो चुके ने वन इन 2016 एंड अनदर इन 2019 पहला भी वो डॉक्टर्स नू मिले ने ते सेम मेडिकेशन प्रिस्क्राइब की गई है पहला डिफास्टिन ते उस तो बाद प्रोजेस्ट्रॉन एंड इरेगुलर पीरियड्स की भी प्रॉब्लम है मेडिकेशन तो बाद ही पीरियड्स आते हैं ते उन्हां लई की सजेस्ट करना चाहिए है रिपीट आईयूआई या आईवीएफ वैसे तो इस पेशेंट लई पीसीओडी दे नाल मेडिकल प्रॉब्लम्स भी हैगी हैं सो इस करके आईवीएफ इज गोइंग टू बी अ बेटर ऑप्शन बट सिंस शी इज 31 और ओवेरियन रिजर्व बहुत अच्छा है रादर पीसीओडी हैगी है पेशेंट नू सो इफ शी इज एब्सोल्युटली नॉट इंटरेस्टेड इन आईवीएफ जदों भी आईयूआई फेलियर दा असी पेशेंट लैने आ इफ दे आर नॉट इंटरेस्टेड इन आईवीएफ The next step can be a laparoscopy to make a diagnosis. Par je assi treatment di gal kariye, the treatment might be IVF only even after the laparoscopy. So je patient thoda inquisitive hai gaya aur eh janna janda hai ki problem ki hai, ek laparoscopy kiti ja sakdi hai, but I would try to convince the patient ke tusi next step IVF lo. Okay, ma'am. Next question is, ma'am. If one tube is blocked, can we do IUI? IUI kiti ja sakdi hai? Yes, IUI is very much possible with one patent tube. But I most of the times take a call ki jehdi tube khulli hai, je udhar follicle banega, then only we do the IUI. Halanki books de vich likhya gaya hai ki transmigration of ovum हो सकती है कि जिधरली ट्यूब ब्लॉक है उधरों एग रिलीज होके दूसरे पासों भी प्रेगनेंसी दे सकता है बट दीज थिंग्स आर स्लाइटली बुकिश एंड रेयर ते पेशेंट नू प्रॉपरली इनफॉर्म करके जे दूसरी साइड ते भी फॉलिकल बनता है ते पेशेंट रिक्वेस्ट करता है ते वी कैन डू एन आईयूआई अदरवाइज आई डू एन आईयूआई जे उधर ही फॉलिकल बने जेडी ट्यूब खुली हां जी ओके नेक्स्ट क्वेश्चन है मैम 29 year old female hain two IUI failures ne
ਤੇ ਹੁਣ ਕੀ ਉਹਨਾਂ ਨੂੰ IUI ਟ੍ਰੀਟਮੈਂਟ ਲਈ ਜਾਣਾ ਚਾਹੀਦਾ ਹੈ ਕਿ IVF ਲਈ? ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਸਾਡੇ ਕੋਲ ਹੈ ਨਹੀਂ। ਸੀ ਆਈ ਆਲਰੇਡੀ ਮੈਂਸ਼ਨ ਕਿ 3 IUIs ਤੱਕ ਅਸੀਂ ਰეკਮੈਂਡ ਕਰਦੇ ਹਾਂ, ਪਰ ਜਿਹੜੀ ਮੇਰੀ ਹੁਣ ਲਾਸਟ ਸਲਾਈਡਸ ਦੇ ਵਿੱਚ ਸੀਗੀ ਕਿ ਵੀ ਹੈਵ ਟੂ ਰੀਵਿਜ਼ਿਟ ਕਿ ਜੇ 2 ਵਾਰੀ ਸਾਡੀ IUI ਫੇਲ ਹੋਈ ਹੈ, ਜਿੱਥੋਂ ਵੀ ਹੋਈ ਹੈ, ਵੀ ਨੀਡ ਟੂ ਰੀਵਿਜ਼ਿਟ ਆਲ ਦ ਫੈਕਟਰਸ, ਵੀ ਨੀਡ ਟੂ ਕ੍ਰਿਟੀਕਲੀ ਸੀ ਦ ਸੀਮਨ ਫੋਰ ਦੀ ਅਨਾਲਿਸਿਸ, ਵੀ ਨੀਡ ਟੂ ਮੇ ਬੀ ਡੂ ਅ DFI ਕਿ DFI ਕਰਕੇ ਦੇਖ ਲਈਏ ਕਿ ਸੀਮਨ 'ਚ, ਕਿਉਂਕਿ ਜਿਹੜੇ ਹਾਈ DFI ਸੈਂਪਲਸ ਹੁੰਦੇ ਆ ਦੇ ਆਰ ਜਸਟ ਦ ਸਪਰਮਸ ਲੁੱਕ ਦ ਸੇਮ ਬਟ ਦੇ ਹੈਵ ਅ ਹਾਈ DNA ਫਰੈਗਮੈਂਟੇਸ਼ਨ ਇੰਡੈਕਸ, ਜਸਟ ਬਾਈ ਲੁਕਿੰਗ ਐਟ ਦ ਸਪਰਮ ਅਸੀਂ ਉਹਦਾ DFI ਨਹੀਂ ਦੱਸ ਸਕਦੇ ਹਾਂ। ਸੋ ਇਫ ਸ਼ੀ ਇਜ਼ ਇੰਟਰਸਟਿਡ ਇਨ ਐਨ IUI ਅਗੈਨ, ਅਸੀਂ ਕੁਛ ਟੈਸਟ ਹੋਰ ਕਰਨਾ ਚਾਹਾਂਗੇ, ਅਦਰਵਾਈਜ਼ ਦੇਰ ਵਿਲ ਬੀ ਪੇਸ਼ੈਂਟਸ ਹੂ ਵਿਲ ਪ੍ਰੋਸੀਡ ਟੂ IVF ਸਟ੍ਰੇਟ ਆਫਟਰ 2 IUIs। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਕਈ ਪੇਸ਼ੈਂਟ ਕਨਵਿੰਸ ਹੋ ਜਾਂਦੇ ਆ ਕਿ ਉਸ ਪ੍ਰੋਸੀਜਰ ਦਾ ਜਿਹੜਾ ਹੈਗਾ ਉਹ ਸਕਸੈਸ ਰੇਟ ਉਹ ਡੈਫੀਨੇਟਲੀ ਬੈਟਰ ਹੈ, 50% ਹੈ, ਔਰ ਇੱਥੇ 15-18%। ਓਕੇ ਮੈਮ, ਨੈਕਸਟ ਕੁਐਸਚਨ ਹੈ ਮੈਮ, PCOS ਕੰਡੀਸ਼ਨ ਦੇ ਵਿੱਚ ਕੀ IUI ਕੀਤੀ ਜਾ ਸਕਦੀ ਹੈ? ਜਿਹੜੇ PCOS ਪੇਸ਼ੈਂਟਸ ਹੁੰਦੇ ਆ, ਕੁਝ ਪੇਸ਼ੈਂਟਸ ਜਿਨ੍ਹਾਂ ਦੀ ਡਿਊਰੇਸ਼ਨ ਆਫ ਇਨਫਰਟੀਲਿਟੀ ਸ਼ਾਰਟ ਹੈ, ਉਹਨਾਂ ਵਿੱਚ ਅਸੀਂ ਫੋਲੀਕਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਕਾਫੀ ਵਾਰੀ ਬਣ ਵੀ ਜਾਂਦਾ ਹੈ ਐਂਡ ਦ IUI ਹੈਜ਼ ਅ ਵੈਰੀ ਗੁੱਡ ਸਕਸੈਸ ਰੇਟ। ਬਟ ਇੱਕ ਚੀਜ਼ ਦੇਖੀ ਜਾਂਦੀ ਹੈ ਅੱਜ ਕੱਲ੍ਹ, ਰੈਜ਼ਿਸਟੈਂਟ PCO, ਜਿਹੜੀ ਉਹ PCOD ਦੀ ਪੇਸ਼ੈਂਟ ਹੈ, ਸ਼ੀ ਇਜ਼ ਗੋਇੰਗ ਫਰੋਮ ਡਾਕਟਰ ਟੂ ਡਾਕਟਰ, ਦੇ ਆਰ ਗਿਵਿੰਗ ਹਰ ਪਿਲਸ ਪਰ ਫੋਲੀਕਲ ਹੀ ਨਹੀਂ ਬਣ ਰਿਹਾ, ਐਗ ਹੀ ਨਹੀਂ ਬਣ ਰਿਹਾ। ਸੋ ਇਹੋ ਜਿਹੇ ਪੇਸ਼ੈਂਟਸ ਨੂੰ ਕਈ ਵਾਰੀ ਸਾਰੀਆਂ ਮੈਡੀਸਿਨਸ ਦੇ ਕੇ, ਸਾਰੇ ਇੰਜੈਕਸ਼ਨਸ ਦੇ ਕੇ ਲਾਸਟ ਡੇ ਤੇ ਵੀ ਕਈ ਵਾਰੀ ਕੈਂਸਲ ਕਰਨਾ ਪੈਂਦਾ ਹੈ ਕਿ ਫੋਲੀਕਲ ਹੀ ਨਹੀਂ ਡਿਵੈਲਪ ਹੁੰਦਾ, ਫਿਰ ਉਹਨਾਂ ਕੇਸਿਸ 'ਚ ਅਸੀਂ IUI ਨਹੀਂ ਕਰ ਸਕਦੇ, ਦੈਨ ਸ਼ੀ ਇਜ਼ ਫਾਰ ਪ੍ਰੋਬੇਬਲੀ IVF ਔਰ ਸਮ ਅਦਰ ਮੈਡੀਕੇਸ਼ਨ। ਓਕੇ, ਨੈਕਸਟ ਕੁਐਸਚਨ ਇਜ਼, ਫੀਮੇਲ ਦੀ ਏਜ ਮੈਮ 31 ਈਅਰਸ ਹੈ ਐਂਡ ਇੱਕ ਮਿਸਕੈਰੇਜ ਉਹਨਾਂ ਨੂੰ ਨਾਰਮਲ ਕਨਸੈਪਸ਼ਨ ਤੋਂ ਆਲਰੇਡੀ ਹੋ ਚੁੱਕਾ ਹੈ, ਤੇ ਸ਼ੁੱਡ ਦੇ ਗੋ ਫਾਰ IUI? ਯੈਸ, ਫਸਟ ਆਫ ਆਲ ਵੀ ਵਿਲ ਡੂ ਅ DFI ਆਫ ਦ ਸਪਰਮ। ਆਈ ਹੈਵ ਸੈਡ ਇਨ ਅ ਕਪਲ ਆਫ ਸਲਾਈਡਸ ਟੂਡੇ ਕਿ ਜਿਹੜਾ ਰੈਕਰੈਂਟ, ਚਲੋ ਦੇਰ ਇਜ਼ 1 ਮਿਸਕੈਰੇਜ, ਆਈ ਟੋਟਲੀ ਐਗਰੀ, ਰੈਕਰੈਂਟ ਮਿਸਕੈਰੇਜਸ ਅਸੀਂ ਤਾਂ ਹੀ ਕਹਿੰਦੇ ਹਾਂ ਜੇ ਕਿਸੇ ਦੇ 2 ਜਾਂ 3 ਮਿਸਕੈਰੇਜ ਹੋਣ, ਬਟ ਇਟ ਇਜ਼ ਅ ਸਿੰਪਲ ਸਪਰਮ ਟੈਸਟ, ਸੋ ਨੋ ਹਾਰਮ ਕਿ ਤੁਸੀਂ ਇੱਕ DFI ਦਾ ਟੈਸਟ ਕਰਾਓ ਇਨ ਸਪਾਈਟ ਆਫ ਹੈਵਿੰਗ ਓਨਲੀ 1 ਮਿਸਕੈਰੇਜ, ਔਰ ਜੇ DFI ਹਾਈ ਹੈ ਉਹਨੂੰ ਕਿਸੇ ਤਰ੍ਹਾਂ ਕਰੈਕਟ ਕਰਨ ਦੀ ਕੋਸ਼ਿਸ਼ ਕਰੀਏ, ਜਾਂ ਤੁਹਾਡੀ ਜਿਹੜੀ IUI ਹੈ ਉਹ ਵਿਦ ਮੈਕਸ ਅਸੀਂ ਟਰਾਈ ਕਰ ਸਕਦੇ ਹਾਂ ਐਂਡ ਮੇ ਬੀ ਵੀ ਵਿਲ ਹੈਵ ਅ ਗੁੱਡ ਪ੍ਰੈਗਨੈਂਸੀ। ਓਕੇ, ਨੈਕਸਟ ਕੁਐਸਚਨ ਇਜ਼, AMH 0.06 ਹੈ ਤੇ ਕੀ IVF ਹੋ ਸਕਦਾ? IVF ਕਰਨ ਲਈ ਪੀਰੀਅਡਸ ਆਉਂਦੇ ਹੋਣੇ ਚਾਹੀਦੇ ਹੈ, ਐਂਟਰਲ ਫੋਲੀਕਲ ਕਾਊਂਟ ਥੋੜ੍ਹਾ ਬਹੁਤ ਵੀ ਹੋਵੇ, ਅਤੇ ਪੇਸ਼ੈਂਟ ਨੂੰ ਪੂਅਰ ਓਵੇਰੀਅਨ ਰਿਜ਼ਰਵ ਦੀਆਂ ਸਾਰੀਆਂ ਰੈਪਰਕਸ਼ਨ ਸਮਝਾ ਕੇ ਅਸੀਂ IVF ਕਰ ਸਕਦੇ ਹਾਂ। ਓਨਲੀ AMH ਕੈਨ ਨੈਵਰ ਡਿਸਾਈਡ ਕਿ ਅਸੀਂ ਕੀ ਟ੍ਰੀਟਮੈਂਟ ਕਰਨਾ ਹੈਗਾ, ਓਨਲੀ AMH ਕੈਨ ਨੈਵਰ ਡਿਸਾਈਡ ਦ ਟ੍ਰੀਟਮੈਂਟ, ਵੀ ਨੀਡ ਐਂਟਰਲ ਫੋਲੀਕਲ ਕਾਊਂਟ, we need other hormones, we need to know her menstrual cycle and ajkal ta dekho natural cycle IVF hunda paya hai, ik follicle kad ke bhi ode jo egg kad ke odi ICSI karke te bachcha karaya ja reha hai, so AMH is not a restriction in IVF. okay ma'am, questions ma'am, we are done with the questions. Hun kal da sada topic hai donor program, ਤੇ ਕੱਲ ਮੈਂ ਸਾਰੇ ਅਟੈਂਡੀਜ਼ ਨੂੰ ਰਿਕੁਐਸਟ ਕਰੂੰਗੀ ਕਿ ਉਸ ਸ਼ਾਮ ਦੇ 4:30 ਇਹੀ ਟਾਈਮ ਕੱਲ ਜੁਆਇਨ ਕਰਨ ਫੋਰ ਆਰ ਅਨਦਰ ਵੈਲਿਊਏਬਲ ਸੈਸ਼ਨ ਬਾਏ ਡਾਕਟਰ ਜੈਸਮੀਨ। ਤੁਹਾਡੀ ਕੋਈ ਵੀ ਹੋਰ ਕੁਐਰੀਜ਼ ਹੋਣ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ @allaboutfertility@nova-ivffertility.com। ਥੈਂਕ ਯੂ ਐਵਰੀਵਨ, ਥੈਂਕ ਯੂ ਮੈਮ।